जस्टी देख रहे तुसी, मैं के पी सिंह टू द पॉइंट में सब का स्वागत करता है। पंजाब दे विच चोणां होण दे विच कुछ समा बाकी है, तकरीबन 4.5 साल हो चुके हैं सरकार ते, ते इन्हां 4.5 सालां दे दरम्यान पावर का मुद्दा इन्नी वड्डी पद्धर ते नहीं उछलिया सी जिन्ना हुण उछल रहा है। हुण बिजली मुफ्त देण वाले जिहड़े वादे है वह सारियां धिरां वल्लों कीते जा रहे हैं, तो पावर परचेस एग्रीमेंट है उनके रिव्यू की गल की जा रही है, जबकि 2017 में भी इस बाबत गल हुई सी। तो श्रोमणी अकाली दल भाजपा सरकार ने जिहड़े पावर परचेज एग्रीमेंट किए थे वो कहिंदे तुसीं करके देख लो, जिम्मेवारी तुहाडी होगी जे एग्रीमेंट समझौते तुसीं रद्द करते हो। तो नवजोत सिद्धू ते प्रताप सिंह बाजवा एक वक्री आवाज़ चुकते पे है, जो कि अरविंद केजरीवाल की आम आदमी पार्टी की आवाज़ है 300 यूनिट फ्री वाली। वह भी कहिंदे पे 300 यूनिट फ्री दी जा सकती है, बिजली सस्ती दी जा सकती है। तो श्रोमणी अकाली दल ये कह रहा है, भारतीय जनता पार्टी ये कह रही है कि अरविंद केजरीवाल उत्थे महंगी बिजली दे के डोमैसटिक जिहड़ी बिजली है उसनों सस्ता करके लोगों को धोखा दे रहे हैं। बहुत सारे सवाल है, असी इक्को सवाल पूछांगे, पॉलिटिक्स लई किहड़ी पावर एजेंडा। ट्वीट हो रहे हैं, कैप्टन अमरिंदर सिंह ने भी ट्वीट किया, उस तो बाद नवजोत सिद्धू लगातार ट्वीट करते पे है, तो सुखबीर सिंह बादल भगवंत मान ये बयानबाजी करते पे, पहले सुन लीए, पर पब्लिक परेशान है। हुण आ कहिंदे आ कि असी आ पुराने PPA सारे कैंसल करने आ, कर दिओ, 4.5 हज़ार मैगावाट बिजली दे PPA कर दिओ कैंसल, सानू कोई फिक्र नहीं, जिम्मेवारी थोड़ी है, कैंसल कर दिओ, जो फैसला करना है। 4.5 साल क्यों नहीं किए पहले, हुण क्यों तुसी पोलिटिकल स्टेटमेंट देने हो? जे करना करो, हिम्मत रखो करने वास्ते, पर पंजाबियों नू नाल दे नाल 4.5 हज़ार मैगावाट का इंतजाम भी करके दसो कि जे हुण तां थोनू 2-2, 4-4, 8-8 घंटे 4-4 घंटे बिजली कट है, 4 हज़ार मैगावाट होर कैंसल कर दो, थोड़े कोले मतलब एक दिन बिजली आया करो, तो एक दिन घर च नहीं आती। हुण कुछ कांग्रेसी लीडर जिहड़े ने वह केजरीवाल के भगत बन चुके ने, वह कहिंदे भी 300 यूनिट फ्री हर घर नू ते 24 घंटे बिजली ये पॉसीबल है, ये दिती जा सकती है। तो मैं अज तुहानू यही दसना आ, सब तुहाडे अपने लीडर जिहड़े ने वह कह रहे हैं कि 300 यूनिट फ्री हर घर नू ते 24 घंटे बिजली ये पॉसीबल है, जे नीयत साफ होवे, जां तां फिर उन्हां दोनों नू मिनिस्टर बना दो, बिजली मंत्री बना दो, दो डिप्टी CM बनाउण लगे होए हो, दो बिजली मंत्री बना दो, जां फिर तुसी लागू कर दो, बिजली मंत्री तुसी हो। वड्डा सवाल इस डिबेट दे विच असीं पुछांगे, पंजाब दी सियासत च बिजली ते किन्ना ब्लैक एंड वाइट है, इस सवाल ते बहस करांगे। पैनल साडे नाल मौजूद है, उन्हां तुहाडा तारुफ करवाउणा फटाफट, ते उस तों बाद डिबेट शुरू करदे हां। प्रोफेसर PS भोगल, पोलिटिकल एनालिस्ट ने, भोगल साहब फ्री बीज वाली जिहड़ी सियासत है उसदे बड़ा विरुद्ध बोलते हैं, तो इस मुद्दे ते अज की बोलणगे इहनां समझण की कोशिश करांगे। भोगल साहब तुहाडा बहुत स्वागत है। अर्शप्रीत सिंह खड़ियाल यूथ कांग्रेस स्पोक्सपर्सन है, खड़ियाल साहब तुहाडा बहुत स्वागत है। जगतार संघेड़ा आम आदमी पार्टी के स्पोक्सपर्सन है, टिकट के दावेदार है, जगतार संघेड़ा तुहाडा बहुत स्वागत है। सतेंद्र सिंह गिल श्रोमणी अकाली दल के स्पोक्सपर्सन है, सतेंद्र सिंह गिल तुहाडा बहुत स्वागत है। सब तो पहला सवाल मैं तिना पोलीटल पार्टी को करना चाहूँगा, कृपा करके एक एक लाइन जवाब दियो, जो है तो गलू वधाई होना वधाने वास्ते मैं बैठा जी, मैं वधा लूँगा गल कि कदों वधानी है। खड़ियाल साहब, मुफ्त पावर देनी चाहिए है पंजाब? देखो नंबर एक ਜਿਹੜਾ ਇਸ਼ੂ ਹੈ ਇਟ ਸਰ ਨੰਬਰ 1 ਤੋਂ ਨਾ ਸ਼ੁਰੂ ਕਰੋ ਕਿਰਪਾ ਕਰਕੇ ਖੜਿਆਲ ਸਾਹਿਬ, ਮੈਂ ਪਹਿਲਾਂ ਹੀ ਕਿਹਾ ਸਰ ਇੱਕ ਲਾਈਨ ਵਿੱਚ ਜਵਾਬ ਦੇ ਦਿਓ, ਉਸ ਤੋਂ ਬਾਅਦ ਆ ਜਾਊਂਗਾ ਸਰ ਤੁਹਾਡੇ ਕੋਲੇ। ਇੱਕ ਮਿੰਟ ਖੜਿਆਲ ਸਾਹਿਬ ਪਲੀਜ਼, ਖੜਿਆਲ ਸਾਹਿਬ ਪਲੀਜ਼, ਪੰਜਾਬ ਚ ਇੱਕ ਮਿੰਟ ਖੜਿਆਲ ਸਾਹਿਬ ਪਲੀਜ਼ ਸਰ ਖੜਿਆਲ ਸਾਹਿਬ ਸਰ ਸਵਾਲ ਸੁਣ ਲਓ, ਦੁਬਾਰਾ ਸੁਣ ਲਓ ਖੜਿਆਲ ਸਾਹਿਬ, ਦੁਬਾਰਾ ਸੁਣ ਲਓ ਸਰ, ਖੜਿਆਲ ਸਾਹਿਬ ਦੁਬਾਰਾ ਸਵਾਲ ਸੁਣ ਲਓ ਸਰ, ਮੈਨੂੰ ਲੱਗਦਾ ਪਹਿਲੀ ਵਾਰ ਚ ਤੁਹਾਨੂੰ ਸਵਾਲ ਸਮਝ ਨਹੀਂ ਆਇਆ ਸਰ। ਖੜਿਆਲ ਸਾਹਿਬ, ਪੰਜਾਬ ਚ ਮੁਫਤ ਬਿਜਲੀ ਦੇਣੀ ਚਾਹੀਦੀ ਹੈ ਜਾਂ ਨਹੀਂ? देखो नंबर 1 इट रिक्वायर्स अ लॉट ऑफ डिस्कशन कंसीडरेशन जो पंजाब कांग्रेस कर रही है सर। फिर आप उठी आ गए सर, पावर देनी चाहिए कि नहीं, मुफ्त पावर देनी चाहिए कि नहीं देनी चाहिए सर? खड़ियाल साहब आजूंगा, वापस आजूंगा सर, ऐसा ना करो सर, डिबेट आदर तरीके ना ना चलाओ सर, तुसी कहो मैं जवाब नहीं देना, गल खत्म सर, तुसी कहो जवाब नहीं देना, गल खत्म, जवाब ले लो, जवाब तो ले लो। नंबर 1 तो ना शुरू करो सर, पंजाब च मुफ्त पावर देनी चाहिए या नहीं? मैं सीधा सवाल है, चीज थोनू दस रहा है, हर एक चीज दा जवाब हां नाच नहीं हुंदा। मैं तुसी ना दो ना सर, ना दो जवाब, कोई दिक्कत नहीं सर। एक्सपर्ट्स दी डिस्कशन कंटेंप्लेशन, चलो ठीक है सर, वापस आ जाऊंगा खड़ियाल साहब, पर टाइम ना वेस्ट करिए सर प्लीज, साडे दर्शकां टाइम बड़ा कीमती, खड़ियाल साहब वापस आ जाऊंगा सर,
वापस आजूंगा, प्लीज सर खड़ियाल साहब वापस आजूंगा सर, सर खड़ियाल साहब वापस आजूंगा सर, इदा ना करया करो सर, इदा ना करो ना, नहीं सर मैं जवाब लेना नहीं सर, जवाब लेना नहीं सर, मैं आजूंगा जवाब लेना, आजूंगा आजूंगा सर, जवाब लेना आजूंगा खड़ियाल साहब आजूंगा, इदा किसी नु सुनना नहीं, ना मैं सुनन देना सर, ना सुनन देना प्लीज सर, प्लीज सर, प्लीज सर, तुम्हारी आवाज नहीं जा पा रही अगे, नहीं जा पा रही अगे, प्लीज जगतार सिंह जेड़ा पंजाब च मुफ्त पावर देनी चाहिए है, एक मिनट खड़ियाल साहब आ रहे हैं, पंजाब च मुफ्त पावर देनी चाहिए है संगेड़ा साहब, बिल्कुल देनी चाहिए, चलो ठीक है सर, ठीक है सर, रुक जाओ, सतिंदर सिंह गिल, पंजाब च मुफ्त पावर देनी चाहिए है, बिल्कुल देनी चाहिए जी लोड़वंदां नूं, अच्छा लोड़वंदां नूं देनी चाहिए है, पूरे पंजाब नूं मुफ्त देनी चाहिए है, नहीं लोड़वंद खेती प्रधान सूबा, लोड़वंद तुसीं किन्नूं मानदे हो सर, जिहड़े खेती करदे उह लोड़वंद है, जां जिहड़े ओबीसी बीसी वर्ग है दलित वर्ग है इन्हां नूं लोड़वंद मानदे हो, सतिंदर सिंह गिल मैं उन्हां नूं मानदा जिहड़ा तुसीं बाद चो नाम लिया जिन्हां, चलो ठीक ठीक है, पोगल साहब सर मुफ्त बिजली ते सारी सियासत हुण टिकी हुई है सर, मैं कला कला पॉइंट वाइज सवाल लेना चाहुंदा पोगल साहब, सर मुफ्त पावर देने लई ये तैयार बैठे जिहड़े सत्ता तो बाहर है, जिहड़े सत्ता च बैठे सर उन्हां नूं तां सोचना पवेगा ना, जवाब देने लई देना की है पोगल साहब, बिल्कुल सोचना पवेगा, बिल्कुल सोचना पवेगा जी, केपी जी सब तों पहली गल जिहड़ी तुसीं तिन्नां साडे पोलिटिकल रिप्रेजेंटेटिव नूं सवाल पुछिआ कि फ्री बिजली देनी चाहीदी जां नहीं देनी चाहीदी, मैं इह कहूंगा कि फ्री बिजली नहीं देनी चाहिए, हाँ डिफरेंट कैटेगरीज दे सब्सिडाइज रेट्स हो सकते, जदों तुसी कोई चीज़ बिल्कुल फ्री करते हो फिर वो दुर्गति की होंगी, वो आपां पंजाब देखा हर जगह के उत्ते, और किस तरह इस्तेमाल किया गया पोलिटिकल परपजेज के लिए, जिन्होंने मैं पॉपुलिज्म बार बार आप करते हैं उस चीज़ के नाल सारा कुछ होया है, किसी भी चंगी जिहड़ी सोसाइटी है जिथे भी ठीक है सबसिडीज दित्तियां जांदियां कंसेशनल रेट्स से सब कुछ किया जाता है, लेकिन कोई चीज़ टोटली फ्री समथिंग कमिंग टोटली फ्री ਉਹਦੀ ਬੜੀ ਦੁਰਗਤੀ ਹੁੰਦੀ ਹੈ। ਸੋ ਜਿਹੜੀ ਗੱਲ ਦੂਸਰੀ ਤੁਸੀਂ ਕਹੀ ਕਿ ਇਸ ਵੇਲੇ ਰੂਲਿੰਗ ਪਾਰਟੀ ਜਿਹੜੀ ਹੈਗੀ ਹੈ ਉਸਦੇ ਉੱਤੇ ਚੁੱਪ ਬੈਠੀ ਹੈਗੀ ਹੈ, ਰੂਲਿੰਗ ਪਾਰਟੀ ਤਾਂ ਅਨਫੋਰਚੁਨੇਟਲੀ ਪਿਛਲੇ 4.5 ਸਾਲ ਤੋਂ ਚੁੱਪ ਬੈਠੀ ਹੈ ਉਸ ਇਸ਼ੂ ਦੇ ਉੱਤੇ, ਕੱਲ੍ਹ ਪ੍ਰਤਾਪ ਸਿੰਘ ਬਾਜਵਾ ਜੀ ਨੇ ਵੀ ਇਹ ਗੱਲ ਦੁਹਰਾਈ ਹੈਗੀ ਆ ਉਹ ਰੂਲਿੰਗ ਪਾਰਟੀ ਵਾਲੇ ਪਾਸਿਓਂ ਹੀ, ਕਿਉਂਕਿ ਪਿਛਲੇ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਇੱਕ ਪੁਆਇੰਟ ਇਹ ਸੀਗਾ ਕਾਂਗਰਸ ਪਾਰਟੀ ਵੱਲੋਂ ਕਿ ਜਿਹੜੀਆਂ ਪਾਵਰ ਪਰਚੇਜ਼ ਐਗਰੀਮੈਂਟਸ ਜਿਹੜੀਆਂ ਕੰਟਰੋਵਰਸ਼ੀਅਲ ਹੈ ਔਰ ਵਾਕਈ ਕੰਟਰੋਵਰਸ਼ੀਅਲ ਹੈ ਜਿਹੜੀਆਂ ਅਕਾਲੀ ਦਲ ਨੇ ਕੀਤੀਆਂ ਉਹਨਾਂ ਨੂੰ ਅਸੀਂ ਜਿਹੜਾ ਹੈ ਰੱਦ ਕਰਾਂਗੇ ਜਾਂ ਰੀਨੈਗੋਸ਼ੀਏਟ ਕਰਾਂਗੇ ਜੋ ਵੀ ਉਹਨਾਂ ਨੇ ਕਿਹਾ, ਲੇਕਿਨ ਪਿਛਲੇ 4.5 ਸਾਲ ਦੇ ਵਿੱਚ ਅਸੀਂ ਦੇਖਿਆ ਕਿ ਉਸਦੇ ਉੱਤੇ ਕੋਈ ਗੱਲ ਨਹੀਂ ਹੋਈ, ਕਿਸੇ ਕਿਸਮ ਦੀ ਕੋਈ ਗੱਲ ਨਹੀਂ ਹੋਈ, ਸੋ ਮੱਚ ਸੋ ਕਿ ਜਿਹੜੇ ਕੁਛ ਦੇਰ ਪਾਵਰ ਮਿਨਿਸਟਰ ਰਹੇ ਰਾਣਾ ਗੁਰਜੀਤ ਜਾਂ ਉਸ ਤੋਂ ਬਾਅਦ ਸਿੱਧੂ ਸਾਹਿਬ ਨੂੰ ਵੀ ਇਹ ਡਿਪਾਰਟਮੈਂਟ ਆਫਰ ਕੀਤਾ ਗਿਆ ਸੀ ਬਜਾਏ ਦੇ ਕਿ ਇਸ ਦੇ ਉੱਤੇ ਕੁਛ ਕੀਤਾ ਜਾਂਦਾ, ਕਿਸੇ ਨੇ ਕੁਛ ਨਹੀਂ ਕੀਤਾ, ਹੁਣ ਕਿਉਂਕਿ ਇਲੈਕਸ਼ਨ ਨਜ਼ਦੀਕ ਆ ਗਿਆ ਤੇ ਇਲੈਕਸ਼ਨ ਦੇ ਵਿੱਚ ਮੁੱਦਿਆਂ ਦੀ ਲੋੜ ਹੁੰਦੀ ਹੈ ਤੇ ਇਹ ਵੀ ਜਿਹੜਾ ਹੈਗਾ ਇੱਕ ਮੁੱਦਾ ਦੁਬਾਰਾ ਤੋਂ ਜਿਹੜਾ ਹੈਗਾ ਚੁੱਕ ਲਿਆ ਗਿਆ, ਔਰ ਇਸ ਵੇਲੇ ਕਿਉਂ ਕਾਂਗਰਸ ਪਾਰਟੀ ਨੂੰ ਪਤਾ ਹੈਗਾ ਕਿਉਂਕਿ ਕੈਪਟਨ ਸਾਹਿਬ ਨੇ ਕਹਿ ਦਿੱਤਾ ਠੀਕ ਹੈ ਉਤੋਂ ਦਿੱਲੀ ਤੋਂ ਵੀ ਕਿਹਾ ਗਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਫ੍ਰੀ ਪਾਵਰ ਦਿਓ ਔਰ ਪੀ ਪੀ ਏ ਨੂੰ ਰੀਨੈਗੋਸ਼ੀਏਟ ਕਰੋ, ਉਹਨਾਂ ਨੇ ਵੀ ਸਟੇਟਮੈਂਟ ਦਾਗ ਦਿੱਤੀ ਕਿ ਠੀਕ ਹੈ ਜੀ ਅਸੀਂ ਨੈਗੋਸ਼ੀਏਟ ਕਰਾਂਗੇ, ਇੱਕ ਬੜਾ ਲੰਬਾ ਪ੍ਰੋਸੈਸ ਹੈ ਔਰ ਇਹਦੇ ਬੜੀਆਂ ਜ਼ਿਆਦਾ ਰੈਮੀਫਿਕੇਸ਼ਨਸ ਨੇ ਇਹ ਕੀਤਾ ਹੋਇਆ ਤਾਂ, ਸੋ ਇਸ ਕਰਕੇ ਇਹ ਪੋਜੀਸ਼ਨ ਜਿਹੜੀ ਹੈਗੀ ਬੜੀ ਹਾਸੋ ਹੀ ਨਹੀਂ ਹੋਈ ਪਈ ਹੈ। ਚਲੋ ਮੈਂ ਆਊਂਗਾ ਵਾਪਸ ਪੋਗਲ ਸਾਹਿਬ, ਅਸ਼ਵੀ ਖੜਿਆਲ ਸਰ ਨਵਜੋਤ ਸਿੰਘ ਸਿੱਧੂ ਜਿਹੜਾ ਬਿਆਨ ਦੇ ਰਿਹਾ ਹੈ, ਨਵਜੋਤ ਸਿੰਘ ਸਿੱਧੂ ਦੇ ਬਿਆਨ ਨੂੰ ਤੁਸੀਂ ਕੰਡੈਮ ਕਿਉਂ ਨਹੀਂ ਕਰਦੇ ਸਰ, ਜੇ ਇੰਨਾ ਸੋਚਣਾ ਵਿਚਾਰਨਾ ਪੈ ਰਿਹਾ, ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਪਾਵਰ ਮਿਨਿਸਟਰੀ ਆਫਰ ਕੀਤੀ ਸੀ, ਉਹਨਾਂ ਨੇ ਲਈ ਨਹੀਂ, ਹੁਣ ਤੜਾ ਤੜ ਤੁਹਾਡੇ ਵਿਰੁੱਧ ਬਿਆਨ ਦਾਗ ਰਿਹਾ ਸਰ, ਜਵਾਬ ਦੋ ਨਾ ਉਹਨਾਂ ਨੂੰ ਵੀ ਨਹੀਂ ਦੇ ਸਕਦੇ ਭਾਈ ਅਸੀਂ। ਸਿੰਘ ਸਾਹਿਬ ਜਵਾਬ ਮੈਂ ਤੋਂ ਤਾਂ ਲੋ ਜੇ ਮੈਨੂੰ ਬੋਲਣ ਦਾ ਮੌਕਾ ਦਊਂਗੇ ਸਰ, ਮਿਲੂਗਾ ਮੌਕਾ ਖੜਿਆਲ ਸਾਹਿਬ, ਮੌਕਾ ਮਿਲੂਗਾ ਸਰ, ਬਾਕੀਆਂ ਨੇ ਵੀ ਇੱਕ ਇੱਕ ਲਾਈਨ ਜਵਾਬ ਦਿੱਤਾ ਨਾ ਸਰ, ਬੋਲੋ ਸਰ, ਮੈਂ ਜਵਾਬ ਹੁਣ ਦੇ ਰਿਹਾ, ਬੋਲੋ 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 ਬੋਲੋ। ਦੇਖੋ ਨੰਬਰ ਜਿਹੜਾ ਇਹ ਮੈਟਰ ਹੈ ਇਹ ਸਾਡੇ ਲਈ ਸਬਜੈਕਟ ਹੈ ਸਰ, ਬਿਕੋਜ਼ ਆਰ ਹਾਈ ਕਮਾਂਡ ਇਜ਼ ਲੁਕਿੰਗ ਇਨਟੂ ਇਟ। ਦੂਜੀ ਗੱਲ, ਪੰਜਾਬ ਸਰਕਾਰ ਆਲਰੇਡੀ 9,000 ਕਰੋੜ ਦੀ ਸਬਸਿਡੀ ਦੇ ਰਹੀ ਸੀ। ਥਰਡ ਚੀਜ਼ ਇਹ ਹੈ ਕਿ ਮੌਨਸੂਨ ਜਿਹੜੇ ਸੀ ਉਹ ਡਿਲੇਡ ਸੀ, ਨੋਬਡੀ ਕੁਡ ਹੈ ਪੋਸਿਬਲੀ ਪ੍ਰੈਡਿਕਟਡ ਦੈਟ, ਬਟ ਕੱਲ ਮੀਂਹ ਪਿਆ, ਚੰਗੇ ਅਸਾਰ ਬਣ ਰਹੇ ਆ, ਅੱਗੇ ਦੇ ਰਿਜ਼ਲਟਸ ਗੁੱਡ ਮੀ ਬੈਟਰ। ਚੌਥੀ ਗੱਲ ਇਹ ਹੈ ਕਿ ਗਰਮੀ ਦਾ ਗਰਮੀ ਇੰਨੀ ਪੈ ਰਹੀ ਹੈ, ਟੈਂਪਰੇਚਰ ਇੰਨੇ ਹਾਈ ਹੈ, ਸਿਰਫ ਪੰਜਾਬ ਦਾ ਹਾਲ ਨਹੀਂ ਹੈ, ਬਹੁਤ ਸਾਰੀ ਇੰਡੀਅਨ ਸਟੇਟਸ ਦਾ ਹਾਲ ਹੈ, ਦੂਜੀ ਕੰਟਰੀਜ਼ ਦਾ ਇਹ ਹਾਲ ਹੈ, ਚਲੋ ਠੀਕ ਹੈ ਸਰ, ਇੱਕ ਛੋਟਾ ਬ੍ਰੇਕ ਲੱਗੇ ਵਾਪਸ ਆਊਂਗਾ, ਜੇ ਤੁਸੀਂ ਇੰਨਾ ਐਵੇਂ ਪੁਆਇੰਟ ਟੂ ਪੁਆਇੰਟ ਜਵਾਬ ਦਿਓ ਨਾ ਸਰ, ਦਰਸ਼ਕ ਵੀ ਸਮਝਣਗੇ ਵੀ ਆਪਾਂ ਕੀ ਜਵਾਬ ਦੇ ਰਹੇ ਹਾਂ। ਚਲੋ ਮੈਂ ਆ ਰਿਹਾ ਸਰ, ਵਾਪਸ ਆ ਰਿਹਾ, ਹਾਈਕਮਾਨ ਲੁੱਕ ਆਫਟਰ ਕਰ ਰਹੀ ਹੈ ਪੰਜਾਬ, ਹਾਈਕਮਾਨ ਚਲਾ ਰਹੀ ਹੈ, ਸਵਾਲ ਤਾਂ ਇਹੀ ਹੈ, ਦਿੱਲੀ ਤੋਂ ਚੱਲਦਾ ਹੈ ਪੰਜਾਬ, ਪਹਿਲਾਂ ਆਮ ਆਦਮੀ ਪਾਰਟੀ 'ਤੇ ਸਵਾਲ ਉੱਠਦੇ ਸੀਗੇ, ਆਮ ਆਦਮੀ ਪਾਰਟੀ 'ਤੇ ਅੱਜ ਵੀ ਉੱਠਦੇ ਪਿਆ, ਕਾਂਗਰਸ ਦੇ ਸਵਾਲ ਪਹਿਲਾਂ ਵੀ ਉੱਠਦੇ ਸੀ, ਅੱਜ ਵੀ ਉੱਠਦੇ ਪਿਆ, ਪੰਜਾਬ ਨੂੰ ਚਲਾਏਗਾ ਕੌਣ, ਸਵਾਲ ਤਾਂ ਇਹੀ ਹੈ। ਵਾਪਸ ਆ ਰਿਹਾ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪੰਜਾਬ ਦੀ ਸਿਆਸਤ 'ਚ ਬਿਜਲੀ 'ਤੇ ਕਿੰਨਾ ਬਲੈਕ ਐਂਡ ਵਾਈਟ,
कांग्रेस स्पोक्सपर्सन ने गल कही है कि हर जवाब जड़ा हाँ या ना च नहीं हुंदा गा, मैं इन्हां दी गल नाल इतफाक रखता, पर मैं चाहुंना कि जे सवाल का जवाब है जड़ा बेहतर तरीके मिले तो ज़्यादा बेहतर होगा। खड़ियाल साहब, मुख्यमंत्री साहब, मुख्यमंत्री साहब हुण कह रहे हैं PPA रिव्यू करने बारे उनदियां मदां ते विचार किया जा रहा, जिहड़े नुक्ते पिछली सरकार ने बनाए सीगे उन्हां विचों सिर्फ 17 नुक्ते है जिन्हां दे नाल पंजाब दे विच सारा कुछ पूरा किया जा सकता है। ये 4.5 साल होने तो बाद ये चीज़ां याद क्यों आ रही हैं खड़ियाल साहब जी? देखो सिंह साहब, तुसीं समझदार हो, डेस्परेट टाइम्स कॉल फॉर डेस्परेट मेजर्स। दूजी गल यह है कि यह सिचुएशन पहला तो अराइज हुई नहीं पंजाब दे विच, 4.5 साल बाद हुई है। हुण तक बहुत ही स्टेबल, बहुत पीसफुल ते बहुत वधिया माहौल रहा पंजाब दे विच, नोबडी हैड अ कंप्लेंट अबाउट इलेक्ट्रिसिटी। तीजी गल यह है कि जिहड़े PPAs है यह दीज हैव बीन साइन बाय बादल्स ताकि प्राइवेट कंपनीज नूं फेवर हो सके, उहदे उत्ते असीं ऑलरेडी डिस्कशन कॉन्टेम्पलेशन कर रहे ते सून दे गुण वी स्ट्रक ऑफ। चौथी गल यह है कि पंजाब सरकार ने ये चीज इंश्योर की है कि BBMB को भी असी जा सकी, बट BBMB को भी जिहड़ा पानी है उहदी कमी सी, उहदी इलैक्ट्रिसिटी की कमी सी, वह भी नहीं पूरी कर सके। नाले मोस्ट इंपोर्टेंट ऑफ ऑल, देखो सबसिडी जिहड़ी हैगी है जां फ्री यूनिट्स है, ये बगैर रिसर्च दे नोबडी कैन एग्जीक्यूट। ਤਾਂ ਕਰਕੇ ਮੈਂ ਤੁਹਾਨੂੰ ਇਹ ਕਲੀਅਰ ਕੱਟ ਕਰ ਦੇਣਾ ਚਾਹੁੰਦਾ, ਜਿਹੜੇ 300 ਯੂਨਿਟ ਦੀ ਗੱਲ ਕਰਦੇ ਆ, 301 302 ਤੇ ਲੋਕਾਂ ਨੂੰ ਪੈਸੇ ਦੇਣੇ ਪੈ ਜਾਣਗੇ। ਹਾਊਐਵਰ ਸਬਸਿਡੀ ਹਰੇਕ ਚੀਜ਼ ਨੂੰ ਕਵਰ ਕਰੂਗੀ, ਜਿਹਦਾ 1000 ਯੂਨਿਟ ਵੀ ਬਿੱਲ ਆ ਰਿਹਾ ਉਹਨੂੰ 500 ਯੂਨਿਟ ਪੇ ਕਰਨੇ ਪੈਣਗੇ। ਸੋ ਪੰਜਾਬ ਸਰਕਾਰ ਲੋਕਾਂ ਦੇ ਫਾਇਦੇ ਲਈ ਜੋ ਸਭ ਤੋਂ ਵਧੀਆ ਚੀਜ਼ ਹੋਊਗੀ, ਸਭ ਤੋਂ ਐਫੀਸ਼ੀਐਂਟ ਚੀਜ਼ ਹੋਊਗੀ, ਉਹ ਕਰੂਗੀ। ਨਾਲੇ ਲਾਸਟ ਬਟ ਨਾਟ ਦ ਲੀਸਟ, ਜਿਹੜੀ ਇਹ ਸਡਨ ਸਪਾਈਕ ਇਨ ਡਿਮਾਂਡ ਆਈ ਹੈ, ਇਹਨੂੰ ਵੀ ਹੁਣ ਕਰਵ ਡਾਊਨ ਕੀਤਾ ਜਾ ਚੁੱਕਿਆ ਹੈ। ਪਹਿਲਾਂ ਥੋੜੀ ਬਹੁਤ ਇਸ਼ੂਜ਼ ਆਏ ਸੀਗੇ, ਦੈਟ ਵਾਸ ਬਿਕਾਜ਼ ਆਫ ਦ ਰੀਜ਼ਨ ਦੈਟ ਆਈ ਹੈਵ ਆਲਰੇਡੀ ਸਟੇਟਡ। ਹਾਊਏਵਰ ਹੁਣ ਸਿਚੁਏਸ਼ਨ ਇਜ਼ ਗੋਇੰਗ ਟੂ ਗੈਟ ਬੈਟਰ ਬਿਕਾਜ਼ ਦ ਮੌਨਸੂਨਸ ਹੈਵ ਆਲਸੋ ਅਰਾਈਵਡ ਐਂਡ IMD ਹੈਜ਼ ਆਲਸੋ ਸੁਜੈਸਟਡ ਦੈਟ ਥਿੰਗਸ ਆਰ ਗੋਇੰਗ ਟੂ ਬੀ ਬੈਟਰ। ਠੀਕ ਖੜਿਆਲ ਸਾਹਿਬ, ਤੁਸੀਂ ਇਹ ਗੱਲ ਕਹਿਤੀ ਹੈ, ਪਾਵਰ ਕੱਟ ਦੀ ਸਰ ਮੈਂ ਗੱਲ ਹੀ ਨਹੀਂ ਕਰਦਾ ਪਿਆ ਸਰ, ਅੱਜ ਮੈਂ ਹੋ ਸਕਦਾ ਕਰਾਂ ਵੀ ਨਾ ਸਰ, ਕਰਾਂ ਵੀ ਨਾ ਸਰ, ਹੋ ਸਕਦਾ ਖੜਿਆਲ ਸਾਹਿਬ ਮੈਂ ਕਰਾਂ ਵੀ ਨਾ ਸਰ ਪਾਵਰ ਕੱਟ ਦੀ ਗੱਲ। ਠੀਕ ਹੈ ਸਰ, ਮੈਂ ਉਹਦੀ ਗੱਲ ਹੀ ਨਹੀਂ ਕਰ ਰਿਹਾ ਸਰ, ਮੈਂ ਉਹਦੀ ਗੱਲ ਨਹੀਂ ਕਰ ਰਿਹਾ, ਅੱਜ ਨਹੀਂ ਕਰ ਰਿਹਾ। ਵਿਊਅਰ ਸੁਣਨਾ ਚਾਹੁੰਦੇ ਆ, ਵਿਊਅਰ ਸੁਣਨਾ ਚਾਹੁੰਦੇ ਆ ਸਰ, ਵਿਊਅਰ ਪਰੇਸ਼ਾਨ ਆ ਸਰ, ਉਹਦੇ ਘਰੇ ਟੀਵੀ ਨਹੀਂ ਚੱਲਦਾ ਪਿਆ ਸਰ, ਕਿੱਥੋਂ ਸੁਣ ਲੂਗਾ ਮੈਨੂੰ, ਮਾਫ ਕਰਨਾ, ਉਹਦੇ ਘਰੇ ਟੀਵੀ ਨਹੀਂ ਚੱਲਦਾ ਪਿਆ, ਲਾਈਟ ਨਹੀਂ ਸਰ, ਲਾਈਟ ਨਹੀਂ ਉਹਦੇ ਘਰੇ, ਲਾਈਟ ਨਹੀਂ, ਮੈਂ ਤਾਂ ਹੀ ਨਹੀਂ ਗੱਲ ਕਰਦਾ ਪਿਆ ਸਰ, ਵਿਊਅਰਸ ਦੇਖ ਰਹੇ ਆ ਤਾਂ ਹੀ ਕਰਕੇ ਆਪਾਂ ਡਿਬੇਟ ਕਰ ਰਹੇ ਆ, ਅਦਰਵਾਇਜ਼ ਕੋਈ ਨਹੀਂ ਕਰਦਾ। ਠੀਕ ਹੈ ਸਰ, ਠੀਕ ਹੈ, ਜਨਰੇਟਰ ਚਲਾ ਕੇ ਸੁਣਦੇ ਪਏ ਸਰ ਉਹ ਸੰਗੜਾ ਸਾਹਿਬ ਜੀ, ਲਾਈਟ ਹੈ ਲੋਕਾਂ ਘਰੇ ਹੁਣ ਫਿਲਹਾਲ, ਇਟਸ ਬੈਟਰ। ਸੰਗੜਾ ਸਾਹਿਬ, ਤੁਸੀਂ ਕਹਿ ਰਹੇ ਹੋ PPA ਰੱਦ ਕਰ ਦਾਂਗੇ ਤੁਹਾਡੀ ਸਰਕਾਰ ਜਦੋਂ ਹੀ ਆ ਜਾਊਗੀ, ਸੰਗੜਾ ਸਾਹਿਬ ਸਰ ਆਉਂਦੇ ਸਰ ਥਰਮਲ ਪਲਾਂਟ ਨਾਲ ਹੀ ਲੈ ਕੇ ਆਉਂਗੇ ਤੁਸੀਂ ਚਲਾਉਂਦੇ ਹੋਏ ਜਾਂ ਬਿਜਲੀ ਕਿਤੋਂ ਖਰੀਦੋਗੇ? ਸੁਖਬੀਰ ਸਿੰਘ ਬਾਦਲ ਕਹਿੰਦੇ ਆ 4.5 ਹਜ਼ਾਰ ਯੂਨਿਟ ਦਾ ਪ੍ਰਬੰਧ ਕਰ ਲਵੇ ਸਰਕਾਰ ਰੱਦ ਕਰਨ ਤੋਂ ਪਹਿਲਾਂ। ਹੁਣ ਪਤਾ ਨਹੀਂ ਤੁਹਾਡੀ ਸਰਕਾਰ ਬਾਰੇ ਕਹਿ ਰਹੇ ਆ, ਤੁਹਾਡੀ ਜਿਹੜੀ ਆਉਣ ਵਾਲੀ ਆ ਜਾਂ ਮੌਜੂਦਾ ਸਰਕਾਰ ਬਾਰੇ ਕਹਿ ਰਹੇ ਆ ਸੰਗੜਾ ਸਾਹਿਬ। KP ਸਿੰਘ ਜੀ, ਅਸੀਂ ਜੋ ਵੀ ਮੈਨੀਫੈਸਟੋ 'ਚ ਕਿਹਾ ਸੀਗਾ ਅਸੀਂ ਇਹ ਨਹੀਂ ਕਿਹਾ ਜੇ ਜੋ ਕੁਛ ਤੁਸੀਂ ਕਹਿ ਰਹੇ ਹੋ, ਸਾਨੂੰ ਇਸ ਗੱਲ ਦਾ ਭਲੀ ਭਾਂਤ ਪਤਾ ਆ। ਸਭ ਤੋਂ ਵੱਧ ਜਿਹੜੇ ਚੰਗੇ ਕੰਮਾਂ ਲਈ ਆਮ ਆਦਮੀ ਪਾਰਟੀ ਇਸ ਵੇਲੇ ਜਾਣੀ ਜਾਂਦੀ ਆ, ਦਿੱਲੀ 'ਚ ਦੇਖ ਲਓ ਤੁਸੀਂ ਜੋ ਜੋ ਕੁਛ ਹੋਇਆ ਆ, ਸਾਨੂੰ ਪਤਾ ਆ ਕਿ ਇਹਨਾਂ ਨੇ ਪੱਟ ਦਿੱਤੇ ਆ ਬਠਿੰਡੇ ਵਾਲੇ ਵੀ। ਪਹਿਲਾਂ ਆਪਣੇ ਕੋਲ ਬਠਿੰਡਾ ਸੀ ਜਾਂ ਨੈਸ਼ਨਲ ਗ੍ਰਿਡ ਤੋਂ ਵੀ ਲੈਂਦੇ ਸੀ, ਭਾਖੜਾ ਬਿਆਸ ਉੱਥੋਂ ਵੀ ਬਿਜਲੀ ਬਣਦੀ ਹੈ। 3 ਨਵੇਂ ਪਲਾਂਟ ਦੇ ਕੇ ਹੌਲੀ ਹੌਲੀ, ਕਿਉਂਕਿ ਦੋਨੇ ਜਣੇ ਰਲੇ ਹੋਏ ਆ ਕਿ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਸੀਗਾ ਸਰਕਾਰ 'ਚ ਪਹਿਲਾਂ, ਹੁਣ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਰਲੇ ਹੋਏ ਆ। ਬਠਿੰਡੇ ਵਾਲਾ ਤਾਂ ਢਾਜ ਦਿੱਤਾ ਇਹਨਾਂ ਨੇ, ਉਹਨੂੰ ਖਤਮ ਕਰਤਾ, ਉੱਤੇ ਪੈਸੇ ਲਾ ਕੇ ਉਹਨੂੰ ਅੱਗੇ ਸਾਲਾਂ ਲਈ ਕਰ ਲਈ, ਉਹ ਅਲਟਰਨੇਟਿਵ ਪੈਦਾ ਕਰਨਾ। ਸੰਗੜਾ ਸਾਹਿਬ, ਸੰਗੜਾ ਸਾਹਿਬ ਮੇਰਾ ਸਵਾਲ ਇਹ ਸੀਗਾ, PPA ਰਿਵਿਊ ਕਰਨੇ ਆ ਤੁਸੀਂ ਜੋ ਤੁਹਾਡੀ ਸਰਕਾਰ ਆ ਜਾਊਗੀ, ਰੱਦ ਕਰਨੇ ਆ ਸਰ? ਆਪਾਂ ਪਹਿਲਾਂ ਇਹ ਕਲੀਅਰ ਕਰ ਲਈਏ, ਦੇਖੋ ਰੱਦ ਜਿਹੜਾ ਰਿਵਿਊ ਕਰਕੇ ਹੀ ਰੱਦ ਹੁੰਦੇ ਹੁੰਦੇ KP ਸਿੰਘ ਜੀ, ਰੱਦ ਕਰਨੇ ਆ ਨਾ, ਮਨ ਬਣਾ ਚੁੱਕੇ ਨਾ ਰੱਦ ਕਰਨੇ ਆ। ਨਹੀਂ, ਜਨਰਲ ਟਰਮ ਦੇ ਵਿੱਚ ਕਿਸੇ ਨੇ ਰੱਦ ਕਰਨੇ ਵੀ ਕਹਿਤਾ ਨਾ, ਹਾਂਜੀ, ਪ੍ਰੋਸੀਜਰ ਰਿਵਿਊ ਹੀ ਕਰਨਾ ਹੁੰਦਾ ਆ। ਉਹਨੂੰ ਰਿਵਿਊ ਕਰਕੇ ਤੁਸੀਂ ਉਹਦੇ ਵਿੱਚ ਜੋ ਕੁਝ ਲਿਖਿਆ ਉਹਦੇ ਹਿਸਾਬ ਨਾਲ ਮੱਦਾਂ ਤੇ ਨੈਗੋਸ਼ੀਏਟ ਕਰਨਾ, ਕਿਸੇ ਗੱਲ ਤੇ ਤੁਸੀਂ ਆਪਣੇ ਅਖਤਿਆਰ ਯੂਜ਼ ਕਰਨੇ ਆ, ਕਿਸੇ ਗੱਲ ਤੁਹਾਨੂੰ ਕੋਰਟ ਦੀ ਹੈਲਪ ਵੀ ਲੈਣੀ ਪੈ ਸਕਦੀ ਹੈ, ਨੋਟਿਸ ਦੇਣਾ ਹੁੰਦਾ ਤੁਸੀਂ ਲਾਅ ਆਫ ਨੈਚੁਰਲ ਜਸਟਿਸ ਦੇ ਥੱਲੇ, ਉਹ ਜਦੋਂ ਤੁਸੀਂ ਇਹਨਾਂ ਨੂੰ ਰਿਵਿਊ ਕਰਾਂਗੇ ਫਿਰ ਪਤਾ ਲੱਗੂਗਾ। ਚਲੋ ਠੀਕ ਹੈ ਨਾ, ਮੇਰਾ ਸਵਾਲ ਮੈਂ ਆ ਰਿਹਾ ਖੜਿਆਲ ਸਾਹਿਬ ਆ ਰਿਹਾ ਇਹਨੂੰ ਇਦਾਂ ਯਕਦਮ ਨਹੀਂ ਤੁਸੀਂ ਰੱਦ ਕਰ ਸਕਦੇ, ਜਿਸ ਤਰ੍ਹਾਂ ਮਤਲਬ 5 ਸੈਕਿੰਡ ਦਾ ਸਵਾਲ ਹੈ, ਠੀਕ ਹੈ, ਪਾ ਕੇ ਤਾਂ ਕੱਲ ਨੂੰ ਰੱਦ ਕਰਤਾ, ਇੱਕ ਮਿੰਟ ਖੜਿਆਲ ਸਾਹਿਬ, ਇਸ ਇਜ਼ ਨੋਟ ਅਫੀਸ਼ੀਅਲ ਪ੍ਰੋਸੀਜਰ। ਚਲੋ ਠੀਕ ਹੈ, ਸਤਿੰਦਰ ਸਿੰਘ ਗਿੱਲ, ਤੁਸੀਂ ਕਹਿ ਰਹੇ ਹੋ ਕਿ 4.5 ਹਜ਼ਾਰ ਯੂਨਿਟ ਆ ਜਿਹੜੀ ਸਰਕਾਰ ਤਿਆਰੀ ਕਰ ਲਵੇ ਕਿਵੇਂ ਦੇਣੀ ਹੈ ਬਿਜਲੀ ਪੰਜਾਬ ਨੂੰ ਜੇ ਇਹ PPA ਰੱਦ ਹੁੰਦੇ ਆ। ਸਰ ਸਵਾਲ ਇਹ ਹੈ ਗਿੱਲ ਸਾਹਿਬ ਕਿ ਤੁਸੀਂ ਇਹ ਗੱਲ ਤਾਂ ਕਹਿਤੀ ਸਰ, ਇਹਦੇ ਮਤਲਬ ਸਰਕਾਰ ਨੂੰ ਤੁਸੀਂ ਉਸ ਦੁਬਿਧਾ ਵਿੱਚ ਫਸਾ ਤਾ, ਇੱਕ ਪਾਸੇ ਤਾਂ ਸਾਰਾ ਪੰਜਾਬ ਇਹ ਡਿਮਾਂਡ ਕਰਦਾ ਪਿਆ, ਦੂਜੇ ਪਾਸੇ ਤੁਸੀਂ ਇਹ ਮੱਦ ਖੜੀ ਕਰਤੀ ਕਿ ਪੰਜਾਬ ਵਿੱਚ ਹਨੇਰਾ ਹੋ ਜੂਗਾ, ਇੱਕ ਦਿਨ ਲਾਈਟ ਆਇਆ ਕਰੂ, ਇੱਕ ਦਿਨ ਨਹੀਂ ਆਇਆ ਕਰੂ। ਸਤਿੰਦਰ ਸਿੰਘ ਗਿੱਲ, ਡਰਾ ਰਹੇ ਹੋ ਤੁਸੀਂ
ਸਰਕਾਰ ਨੂੰ ਡਰਾ ਰਹੇ ਹੋ ਜਾਂ ਲੋਕਾਂ ਨੂੰ ਡਰਾ ਰਹੇ ਹੋ? ਸਤਿੰਦਰ ਸਿੰਘ ਗਿੱਲ ਕੇਪੀ ਜੀ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਇੱਕ ਗੱਲ ਕਹੀ ਆ ਵੀ ਮੈਂ ਚਾਹੁੰਦਾ ਨਹੀਂ ਸੀ ਵੀ ਲੋਕਾਂ ਦੇ ਸਾਹਮਣੇ ਆਵਾਂ, ਪਰ ਇੱਕ ਗੱਲ ਨੂੰ ਜੇ ਬਾਰ ਬਾਰ ਕਿਹਾ ਜਾਏ ਤੇ ਉਹ ਝੂਠ ਵੀ ਸੱਚ ਲੱਗਣ ਲੱਗ ਪੈਂਦਾ। ਉਹਨਾਂ ਨੇ ਅੱਜ ਬੜੇ ਵਿਸਥਾਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਸਮਝਾਇਆ ਵੀ ਕਿਹੜੇ ਪ੍ਰਾਈਵੇਟ ਪਲਾਂਟਸ ਨਾਲ ਗੌਰਮੈਂਟ ਦਾ ਕੀ ਐਗਰੀਮੈਂਟ ਹੋਇਆ। ਸਭ ਤੋਂ ਸਸਤੀ ਬਿਜਲੀ ਪ੍ਰੋਡਿਊਸ ਕਰਦਾ ਪੰਜਾਬ। ਜਿਹੜੇ ਪੀਪੀਏ ਦੀ ਪਾਲਿਸੀ ਆਈ ਸੀ ਇਹ ਸੈਂਟਰ ਗੌਰਮੈਂਟ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ ਸੀ। 7 ਪਲਾਂਟਸ ਲੱਗੇ ਸੀ ਆਲ ਓਵਰ ਇੰਡੀਆ 'ਚ, ਜਿਨ੍ਹਾਂ 'ਚ 2 ਲੱਗੇ ਸੀ ਪੰਜਾਬ ਦੇ ਵਿੱਚ। ਸਭ ਤੋਂ ਸਸਤੀ ਬਿਜਲੀ ਪੰਜਾਬ ਕੋਲ ਹੈ ਅਤੇ ਇਹ ਮਹਿੰਗੀ ਵੇਚ ਰਹੇ ਨੇ ਇੱਥੇ। ਐਕਚੁਅਲੀ ਕੀ ਗੱਲ ਹੈ, ਉਹਨਾਂ ਨੇ ਇੱਕੋ ਗੱਲ ਦੀ ਗੱਲ ਕੀਤੀ ਹੈ ਵੀ ਜਦੋਂ 2017 'ਚ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰ ਛੱਡੀ ਹੈ, 13,000 ਮੈਗਾਵਾਟ ਦੀ ਪ੍ਰੋਡਕਸ਼ਨ ਸੀ, ਹਰ ਸਾਲ 500 ਮੈਗਾਵਾਟ। ਠੀਕ ਗਿੱਲ ਸਰ ਉਹ ਆਪਾਂ ਸੁਣਿਆ ਸਰ, ਸਾਰਾ ਪੰਜਾਬ ਨੇ ਸੁਣਿਆ। ਗਿੱਲ ਸਰ ਇੱਕ ਮਿੰਟ, ਮੇਰਾ ਸਵਾਲ ਬੜਾ ਸਪੈਸੀਫਿਕ ਹੁੰਦਾ। ਗਿੱਲ ਸਾਹਿਬ ਇੱਕ ਮਿੰਟ ਸਰ ਸਵਾਲ ਸੁਣ ਲਓ ਸਰ। ਗਿੱਲ ਸਾਹਿਬ ਸਵਾਲ ਸੁਣ ਲਓ ਸਰ। ਸਰ ਆਪਾਂ ਲੋਕਾਂ ਨੂੰ ਉਹੀ ਨਾ ਸੁਣਾਈਏ ਸਰ ਜੋ ਆਪਾਂ ਸੁਣਾ ਚੁੱਕੇ ਹਾਂ ਸਰ, ਕੋਈ ਨਵੀਂ ਚੀਜ਼ ਦੇਣੀ ਪਊਗੀ ਸਰ। ਗਿੱਲ ਸਾਹਿਬ ਪੀਪੀਏ ਰਿਵਿਊ ਕਰਨ ਦੇ ਹੱਕ ਵਿੱਚ ਨਹੀਂ ਅਕਾਲੀ ਦਲ, ਤੁਸੀਂ ਸਪਸ਼ਟ ਕਰੋ ਨਾ ਸਰ, ਕਲੀਅਰ ਕਰੋ ਸਟੈਂਡ ਆਪਣਾ। ਭਾਜੀ ਅਸੀਂ ਪੀਪੀਏ ਕਿਉਂ ਰਿਵਿਊ ਕਰਨਾ? ਚਲੋ ਗੱਲ ਤੇ ਵਿਲ ਪਾਵਰ ਦੀ ਹੈ, ਉਹੀ ਤੋਂ ਗੱਲ ਕਰ ਰਹੇ ਆ ਵੀ ਕੈਪਟਨ ਸਾਹਿਬ ਨੇ ਇਸੇ ਪੀਪੀਏ ਦੇ ਤਹਿਤ। ਗਿੱਲ ਸਾਹਿਬ ਇਸੇ, ਗਿੱਲ ਸਾਹਿਬ ਇਸੇ ਪੀਪੀਏ ਦੇ ਤਹਿਤ ਜਿਹੜੇ ਵੀਰ ਬੈਠੇ ਨੇ ਉਹਨਾਂ ਨੂੰ ਬੇਨਤੀ ਕਰਦਾ, ਇਹ ਤੁਹਾਡੇ ਸਵਾਲ ਲੈ ਕੇ ਏਡੇ ਖੁਸ਼ ਨਹੀਂ ਹੋ ਰਹੇ। ਜੇ ਆ ਲੋਕਾਂ ਨੂੰ ਸਫਾਈ ਦੇਣਾ ਚਾਹੁੰਦੇ ਆ ਨਾ ਤੇ ਆਪਣੇ ਚੀਫ ਮਿਨਿਸਟਰ ਨੂੰ ਕਹਿਣ ਪ੍ਰੈਸ ਕਾਨਫਰੰਸ ਰੱਖਣ ਤੇ ਲੋਕਾਂ ਦੇ ਸਾਹਮਣੇ ਸੱਚਾਈ ਰੱਖਣ। ਚਲੋ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇੱਕ ਗੱਲ ਝੂਠੀ ਸਾਬਤ ਹੁੰਦੀ ਹੈ, 10 ਦਿਨ ਲੋਕਾਂ ਨੂੰ ਆ ਕੇ ਵੀ ਉਹ ਚਲੋ ਝੂਠ ਬੋਲ ਕੇ ਗਏ ਆ। ਠੀਕ ਗਿੱਲ ਸਾਹਿਬ ਪੀਪੀਏ ਰਿਵਿਊ ਕਰਨ ਦੇ ਹੱਕ ਵਿੱਚ ਨਹੀਂ ਅਕਾਲੀ ਦਲ, ਤੁਸੀਂ ਉਹ ਪੀਪੀਏ ਰਿਵਿਊ ਕੀਤੇ ਬਿਨਾ ਹੀ ਪੰਜਾਬ ਦੇ ਲੋਕਾਂ ਨੂੰ 5 ਰੁਪਏ ਪ੍ਰਤੀ ਯੂਨਿਟ ਬਿਜਲੀ ਦਿਓਗੇ, ਇਹੀ ਪ੍ਰੋਮਿਸ ਕਰ ਰਹੇ ਹੋ ਤੁਸੀਂ? ਅੱਗੇ ਵੀ ਦਿੱਤੀ ਹੈ, ਪ੍ਰੋਡਕਸ਼ਨ ਵਧਾਓਗੇ, ਅੱਗੇ ਵੀ ਵਧਾਈ ਹੈ, ਕੰਮ ਹੀ ਦਵਾਂਗੇ। ਇਹਨਾਂ ਨੇ ਪ੍ਰੋਡਕਸ਼ਨ ਹੀ ਨਹੀਂ ਵਧਾਈ ਪਿਛਲੇ 5 ਸਾਲਾਂ 'ਚ। ਠੀਕ ਹੈ। ਹਾਂਜੀ ਖੜਿਆਲ ਸਾਹਿਬ ਕੀ ਕਹਿਣਾ ਚਾਹ ਰਹੇ ਸੀਗੇ, ਇੱਕ ਲਾਈਨ 'ਚ ਬੋਲਿਓ ਪਲੀਜ਼। ਜੀ ਦੇਖੋ, ਅਕਾਲੀ ਦਲ ਦੀ ਆਦਤ ਹੈ ਇਹ ਆਪਦੀ ਗਲਤੀਆਂ ਨੂੰ ਬ੍ਰਸ਼ ਅੰਡਰ ਦ ਕਾਰਪੇਟ ਕਰਦੇ, ਇਹਨਾਂ ਦੀ ਸਪੋਕਸਪਰਸਨ ਦੀ ਗਲਤੀ ਨਹੀਂ ਹੈ। ਦੂਜੀ ਗੱਲ ਮੈਂ ਇਹ ਕਰਨਾ ਚਾਹਣਾ, ਇਹਨਾਂ ਨੇ ਬਠਿੰਡੇ ਦੀ ਗੱਲ ਕੀਤੀ, 2-3 ਸਪੋਕਸਪਰਸਨਸ ਨੇ। ਬਠਿੰਡੇ ਦਾ ਜਿਹੜਾ ਥਰਮਲ ਪਲਾਂਟ ਸੀ ਉਹ ਸਿਰਫ 400 MW ਪ੍ਰੋਡਿਊਸ ਕਰਦਾ ਸੀਗਾ। ਜੇ ਉਹ ਐਗਜ਼ਿਸਟ ਕਰ ਵੀ ਰਿਹਾ ਹੁੰਦਾ ਇਸ ਟਾਈਮ ਤਾਂ ਵੀ ਇਹ ਸਿਨੈਰੀਓ ਨੇ ਐਗਜ਼ਿਸਟ ਕਰਨਾ ਸੀ, ਇਹ ਮੈਂ ਕਲੀਅਰ ਕਰ ਦੇਣਾ ਚਾਹਣਾ। ਹਾਊਏਵਰ ਉਹਨੂੰ ਦੂਰ ਕਰਕੇ ਡਨਵੇ ਵਿਦ ਕਰਕੇ ਜਿਹੜੇ ਪੈਸੇ ਬਣੇ ਆ ਉਹ ਪੰਜਾਬ ਦੇ ਵੈਲਫੇਅਰ, ਪੰਜਾਬੀ ਇਲੈਕਟ੍ਰੀਸਿਟੀ ਪ੍ਰੋਡਕਸ਼ਨ, ਸਬਸਿਡੀ ਐਟਸੈਕਟਰਾ ਦੇਣ ਦੇ ਲੱਗਣਗੇ। ਤਾਂ ਹੀ ਕਰਕੇ ਪੰਜਾਬ ਸਰਕਾਰ ਨੇ ਪਹਿਲੀ ਗੱਲ ਤਾਂ 2 ਦਿਨ ਸ਼ਟ ਕਰਤਾ ਇੰਡਸਟਰੀਅਲ, ਜਿਹੜੇ ਯੂਨਿਟ ਸੀ ਬਹੁਤ ਇਲੈਕਟ੍ਰੀਸਿਟੀ ਕੰਜ਼ਿਊਮ ਕਰਦੇ ਸੀ, ਉਹਨਾਂ ਨੂੰ ਸ਼ਟ ਕਰਤਾ। ਪਾਵਰ ਕੱਟ ਦੀ ਗੱਲ ਨਹੀਂ ਕਰ ਰਿਹਾ ਸਰ, ਮਾਫ ਕਰਨਾ ਸਰ, ਪਾਵਰ ਕੱਟ ਦੀ ਗੱਲ ਨਹੀਂ ਕਰ ਰਿਹਾ ਸਰ। ਤੁਸੀਂ ਕੇਪੀ ਜੀ ਇਹਨਾਂ ਨੂੰ ਇਹ ਪੁੱਛੋ ਵੀ 4.5 ਸਾਲ 'ਚ ਬਿਜਲੀ ਦੀ ਕਿੰਨੀ ਪ੍ਰੋਡਕਸ਼ਨ ਵਧਾਈ ਇਹਨਾਂ ਨੇ, 13,000 ਮੈਗਾਵਾਟ ਤੇ ਅਸੀਂ ਛੱਡ ਗਏ ਸੀ, ਇਹ ਕਿੰਨੇ ਹਜ਼ਾਰ ਤੇ ਲਏ ਆ ਇਹ ਦੱਸ ਦਿਓ। ਤੁਸੀਂ ਤਾਂ ਪੀਪੀਏ ਸੀ ਇਹ ਜੇ ਕੀਤੇ ਸੀ, ਪ੍ਰਾਈਵੇਟ ਪੈਸਾ ਇਕੱਠਾ ਕਰਨ ਲੱਗੇ ਰਹੇ ਯਾਰ ਕਿੱਥੋਂ ਪ੍ਰੋਡਕਸ਼ਨ? ਮੈਂ ਵਾਪਸ ਆ ਜਾਊਂ, ਵਾਪਸ ਫਿਰ ਜਵਾਬ ਤੇ ਦਿੰਦੇ ਨਹੀਂ ਆ, ਵਾਪਸ ਆ ਜਾਊਂ ਇੱਕ ਮਿੰਟ ਸਰ ਖੜਿਆਲ ਸਾਹਿਬ ਇੱਕ ਮਿੰਟ। ਪੋਗਲ ਸਾਹਿਬ ਸਰ, ਪੀਪੀਏ ਵਾਲੇ ਸਵਾਲ ਤੇ ਸਰ ਕੋਈ ਵੀ ਪਾਰਟੀ ਮੈਨੂੰ ਕਲੀਅਰ ਜਵਾਬ ਉਸ ਦਾ ਨਹੀਂ ਸਮਝ ਆ ਰਿਹਾ ਤੇ ਤੁਹਾਨੂੰ ਮੈਂ ਦੇ ਸਕਦਾ? ਇੱਕ ਮਿੰਟ ਸੰਗੜਾ ਸਾਹਿਬ ਆ ਰਿਹਾ ਉਹ ਨਹੀਂ ਆਏਗਾ। ਪੋਗਲ ਸਾਹਿਬ ਮੈਨੂੰ ਥੋੜਾ ਜਿਹਾ ਸਰ ਸਮਝਾ ਦਿਓ, ਇਹ ਪੀਪੀਏ ਵਾਲੀ ਕਹਾਣੀ ਕੀ ਹੈ ਸਰ? ਇੰਨਾ ਕਿਉਂ ਉਲਝ ਜਾਂਦੇ ਆ ਸਾਰੇ ਜਦੋਂ ਪੀਪੀਏ ਵਾਲਾ ਸਵਾਲ ਕਰਦਾ ਮੈਂ? ਦੇਖੋ ਇਹਦੇ ਵਿੱਚ ਗ੍ਰੇ ਏਰੀਆਜ਼ ਹੈਗੇ ਆ। ਪਾਵਰ ਜਿਹੜੇ ਇੰਜੀਨੀਅਰਸ ਦੀ ਜਿਹੜੀਆਂ ਬਾਡੀਜ਼ ਨੇ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੀ ਔਰ ਓਵਰ ਦਾ ਈਅਰਸ ਬਾਰ ਬਾਰ ਦੇ ਹੈਵ ਪ੍ਰੋਵਾਈਡਡ ਇਟ ਟੂ ਦਾ ਪਬਲਿਕ, ਡਾਟਾ ਸਾਰਾ ਦਿੱਤਾ ਉਹਨਾਂ ਨੇ ਕਿ ਕਿਸ ਤਰ੍ਹਾਂ ਇਹ ਹੋਏ ਆ, ਡਿਫਰੈਂਟ ਸਟੇਟਸ ਦੇ ਵਿੱਚ ਪੀਪੀ ਐਗਰੀਮੈਂਟਸ ਕਿੱਦਾਂ ਹੋਈਆਂ, ਕਿਸੇ ਸਟੇਟ ਨੇ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਪੀਕ ਕੰਜ਼ਮਪਸ਼ਨ ਦੇ ਜਿਹੜੇ ਮੰਥਸ ਹੈ ਉਹਨਾਂ ਦੇ ਹਿਸਾਬ ਨਾਲ ਦਿੱਤਾ, ਕਿਸੇ ਨੇ ਕੁਛ ਕੀਤਾ, ਇਹਨਾਂ ਨੇ 100% ਦਿੱਤਾ। ਓਬਵੀਅਸਲੀ ਜਿਹੜਾ ਹੈਗਾ ਗਲਤੀ ਹੋਈ ਹੈ ਪੀਪੀਏ ਸਾਈਨ ਕਰਨ ਵੇਲੇ, ਜਾਣਬੁੱਝ ਕੇ ਕੀਤੀ ਗਈ ਜੋ ਵੀ ਕੀਤੀ ਗਈ, ਆਪਾਂ ਨੂੰ ਪਤਾ ਕਿਸ ਤਰ੍ਹਾਂ ਸਾਰਾ ਕੁਝ ਹੁੰਦਾ, ਜੋ ਕਰੋਨੀ ਕੈਪੀਟਲਿਜ਼ਮ ਜਿਹੜਾ ਹੈਗਾ ਉਹ ਪਿਛਲੇ ਸਾਲਾਂ ਦੇ ਵਿੱਚ ਦੇਸ਼ 'ਚ ਵੀ ਚੱਲਿਆ ਔਰ ਪੰਜਾਬ 'ਚ ਵੀ ਚੱਲਿਆ, ਇਹ ਸਾਰਾ ਉਸਦਾ ਸਕੁਐਰਲੀ ਉਸਦਾ ਨਤੀਜਾ ਹੈਗਾ। ਔਰ ਹੁਣ ਜਿਹੜੇ ਹੈਗੇ ਪੋਲੀਟੀਕਲ ਪਾਰਟੀਜ਼ ਇਹਨੂੰ ਆਪਣੇ ਆਪਣੇ ਬਿਆਨ ਦੇ ਕੇ ਕਿਸੇ ਤਰ੍ਹਾਂ ਇਹਨੂੰ ਗਲੋਸ ਓਵਰ ਕਰਨੀਆਂ ਚਾਹੁੰਦੀਆਂ, ਪਬਲਿਕ ਨੂੰ ਜਿਹੜਾ ਹੈਗਾ ਉਸਨੂੰ ਭੰਬਲ ਭੂਸੇ 'ਚ ਪਾ ਕੇ ਆਪਣਾ ਜਿਹੜਾ ਪੁਆਇੰਟ ਹੈ ਫਾਰਵਰਡ ਕਰਨਾ ਚਾਹੁੰਦੇ। ਫੈਕਟ ਇਹ ਹੈ ਕਿ ਸਾਰੇ ਦੇ ਸਾਰੇ ਜਿਹੜੇ ਐਕਸਪਰਟਸ ਹੈਗੇ ਆ ਓਵਰ ਦਾ ਮੰਥਸ ਓਵਰ ਦਾ ਈਅਰਸ ਦੇ ਹੈਵ ਗਿਵਨ ਡਾਟਾ ਕਿ ਕਿਸ ਤਰੀਕੇ ਨਾਲ ਇਹ ਸਾਰੇ ਇਹਦੇ ਵਿੱਚ ਜੋ ਹੈ ਕਹਾਣੀ ਹੋਈ ਹੈ, ਕਿਸ ਤਰ੍ਹਾਂ ਇਹ ਓਵਰ ਬਿਲਿੰਗ ਜਿਹੜੀ ਹੈਗੀ ਸਾਰੀ ਹੋਈ ਹੈ। ਸੋ ਇਸ ਕਰਕੇ ਇੱਕ ਸਵਾਲ ਬੜੇ ਅਨਕੰਫਰਟੇਬਲ ਨੇ, ਖਾਸ ਤੌਰ ਤੇ ਦੋਵੇਂ ਜਿਹੜੀਆਂ ਰੂਲਿੰਗ ਪਾਰਟੀਜ਼ ਰਹੀਆਂ ਅਕਾਲੀ ਦਲ ਔਰ ਕਾਂਗਰਸ, ਦੋਨਾਂ ਕੋਲ ਇਹਦਾ ਜਵਾਬ ਨਹੀਂ ਹੈ ਔਰ ਉਹ ਦੋਨੋਂ ਇਹ ਵੇਸੇ ਵੇਸੇ ਵਿੱਚ ਹੋਣਗੇ ਔਰ ਹੁੰਦੇ ਰਹਿਣਗੇ।
यही प्रॉब्लम है इसके लिए। चलो मैं एक छोटा जहा ब्रेक लूंगा, ब्रेक तो वापस आवेंगे। मैं चाहना कि कल कल गल तुम समझ आए, अच्छी तुम ये भी सोचते पे होंगे कि मैं किसी जवाब ही नहीं पूरा लै रहा, माफ करना अगले आ रही आके जवाब पूरे लूंगा, पर सवाल बहुत सख्त होंगे। वापस आ रहे, बड़ा सवाल ये पूछ रहे हैं, पंजाब की सियासत बिजली के किन्ना ब्लैक एंड वाइट है। सवाल बड़ा महत्वपूर्ण है, तो इस सवाल पर अं बहस कर रहे हैं। तो सवाल यह भी होना चाहिए कि 2022 लिए सिर्फ फ्री बिजली वाली तारा बिछिया हुई तो अगे बिछिया रहनगियां, ज फ्री बिजली वाले मुद्दे पर पंजाब नूं गुमराह किया जा रहा। जगतार संघेड़ा सर, वाइट पेपर की डिमांड तुम बहुत की है, संघेड़ा साहब विधानसभा भी करते रहे हो, ये वाइट पेपर नाल सर समस्या का हल होगा, वाइट पेपर नाल की पता लगेगा संघेड़ा साहब? देखो वाइट पेपर जिहड़ा आ ओह इक उहदा होर फोला फराली, जे जो कुछ इनसाइड आउट करन दी गल हुंदी है, जे उह सरकार वाइट पेपर जारी करदी कि है की आ ते उह की करना चाहुंदे आ, कुछ अपनी स्टेटमेंट दिंदी ते उहदे ते ज्यादा बहस हो सकदी सी, लोकां नूं ज्यादा जानकारी हो सकदी सीगी, पर उह सरकार ने नहीं पेश कीता वाइट पेपर नूं। पेपर नूं ते सारे जाणदे ही आ ना की हुंदी आ डिटेल्स उहदीआं, सारा कुछ जां कोई प्लान अगे की आ। पर जिहड़ी गल इह पीपीएस ते हो रही आ उहदे च मैं इक गल जरूर कहणी चाहुंदा आ कि सानू यह भली भांत पता है कि यह क्लिक ऑफ ए माउस नहीं है, रद्द होंदे होंदे, पर सरकार सारा कुछ कर सकती हुंदी है थ्रू ए प्रोसीजर। ईवन मेरा जिहड़ा फार्म हाउस है सड़क के उत्ते है, किनारे ते आ, जिन्ना डिस्टेंस छड के बनाउणा आ उन्ना छड के बनिया होया जिथों मैं हुण डिबेट कर रहा, पर कोई कंपीटेंट सरकार केंद्र जां जिहड़ी भी बॉडी जदों मर्जी इहनूं अक्वायर कर सकती है, उहदे रूल्स एंड रेगुलेशन ने, लॉ है। सो अल्टीमेटली लोगों की सरकार आ, सरकार सारा कुछ कर सकती हुंदी है, पर उहदा कोई प्रोसीजर है, उहदी कोई कंपनसेशन होएगी, उहदे कोई वेज एंड आउट्स होणगे। सो इस करके इह मतलब असीं रिव्यू करन दी गल कीती सीगी, और रिव्यू अल्टीमेटली तां इह आ वी कंज्यूमर नूं सस्ती बिजली देणी, इस करके असीं 300 यूनिट फ्री करन दी गल कीती आ, तां कि तुरंत राहत आ हो जावे जे असीं आ गए, ते अल्टीमेटली असीं बिजली सस्ती प्रोडक्शन करके सस्ती बिजली देवांगे, जिहड़ा साडा रस्ता होएगा ओवरऑल करप्शन बंद करनी। इह मैं इक शोर शॉट करना आ, भुगल साहब ने बहुत सोहणी गल कीती आ, पर इह गल इहनां ने ठीक आ मेरे वांगू ब्लंटली नहीं कीती कि इहनां पीपीएस विच पैसे लैंदे आ पॉलिटिशियंस, जिद्दां पहिलां मतलब इही सी कहिंदे सी बसां खरीदण च कमीशन लैंदे सी, फिर बसां ही अपणीआं पा लईआं, कहिंदे छड्डो परां सरकारी बसां खरीद के इहनां नूं सरकारी डोब दिओ सारा, अपणीआं बसां पा लईआं। ਹੁਣ ਇਹ ਦੇ ਬਿਜਲੀ ਪ੍ਰੋਡਕਸ਼ਨ ਦੇ ਵਿੱਚ ਵੀ ਪਹਿਲਾਂ ਆਪਣੇ ਅੰਦਰ ਕਰਪਸ਼ਨ ਕਰਦੇ, ਜੋ ਮਸ਼ੀਨਰੀ ਖਰੀਦਦੇ ਸੀ, ਫਿਰ ਇਹਨਾਂ ਨੇ ਕਿਹਾ ਕਿ ਚਲੋ ਪ੍ਰਾਈਵੇਟ ਹੀ ਕਰ ਲਓ ਸਾਰਾ ਕੁਝ, ਉਹਨਾਂ ਦਾ ਹਿੱਸਾ ਬਣ ਲਓ। ਸੰਗੜਾ ਸਾਹਿਬ, ਮਤਲਬ ਸੰਗੜਾ ਸਾਹਿਬ, ਸੰਗੜਾ ਸਾਹਿਬ, ਤੁਸੀਂ ਸਿੱਧੇ ਸੰਗੜਾ ਸਾਹਿਬ, ਤੁਸੀਂ ਸੰਗੜਾ ਸਾਹਿਬ ਇੱਕ ਮਿੰਟ, ਗਿੱਲ ਸਾਹਿਬ, ਗਿੱਲ ਸਾਹਿਬ ਇੱਕ ਮਿੰਟ ਸਰ, ਗਿੱਲ ਸਾਹਿਬ ਇੱਕ ਮਿੰਟ, ਇਹ ਗਿੱਲ ਸਾਹਿਬ ਇੱਕ ਮਿੰਟ ਪਲੀਜ਼ ਸਰ, ਮੌਕਾ ਮਿਲਵਾ ਦਿਓ, ਇੱਕ ਮਿੰਟ, ਸਤਿੰਦਰ ਗਿੱਲ ਇੱਕ ਮਿੰਟ, ਸਤਿੰਦਰ ਗਿੱਲ ਇੱਕ ਮਿੰਟ, ਇੱਕ ਮਿੰਟ, ਜਗਤਾਰ ਸੰਗੜਾ, ਜਗਤਾਰ ਸੰਗੜਾ, ਜਗਤਾਰ ਸੰਗੜਾ, ਇੱਕ ਮਿੰਟ, ਸਤਿੰਦਰ ਸਿੰਘ ਗਿੱਲ ਇੱਕ ਮਿੰਟ ਪਲੀਜ਼ ਚੁੱਪ ਕਰ ਜਾਓ, ਸਤਿੰਦਰ ਸਿੰਘ ਗਿੱਲ ਵਾਪਸ ਆ ਰਿਹਾ ਤੁਹਾਡੇ ਕੋਲ ਆ ਰਿਹਾ, ਸਤਿੰਦਰ ਸਿੰਘ ਗਿੱਲ ਪਲੀਜ਼ ਇਦਾਂ ਨਾ ਕਰੋ, ਜਗਤਾਰ ਸੰਗੜਾ, ਜਗਤਾਰ ਸੰਗੜਾ ਇੱਕ ਮਿੰਟ, ਜਗਤਾਰ ਸੰਗੜਾ, ਸੰਗੜਾ ਸਾਹਿਬ ਸਰ ਸੁਣ ਲਓ, ਸੰਗੜਾ ਸਾਹਿਬ ਸੁਣ ਲਓ, ਸੰਗੜਾ ਸਾਹਿਬ ਸੁਣ ਲਓ ਸਰ, ਸੰਗੜਾ ਸਾਹਿਬ ਸੁਣ ਲਓ, ਸੰਗੜਾ ਸਾਹਿਬ ਸੁਣ ਲਓ ਸਰ, ਸੰਗੜਾ ਸਾਹਿਬ ਸੁਣ ਲਓ, ਸੰਗੜਾ ਸਾਹਿਬ ਸੁਣ ਤਾਂ ਲਓ ਨਾ, ਆਪਾਂ ਕਿਉਂ ਇਦਾਂ ਕਰੀ ਜਾਂਦੇ ਹਾਂ, ਇਦਾਂ ਡਿਬੇਟ ਥੋੜੀ ਹੁੰਦੀ ਹੈ, ਸੰਗੜਾ ਸਾਹਿਬ ਪਲੀਜ਼, ਸੰਗੜਾ ਸਾਹਿਬ ਪਲੀਜ਼, ਸੰਗੜਾ ਸਾਹਿਬ, ਸੰਗੜਾ ਸਾਹਿਬ, ਸੰਗੜਾ ਸਾਹਿਬ ਇਦਾਂ ਡਿਬੇਟ ਥੋੜੀ ਹੋਊਗੀ, ਸੰਗੜਾ ਸਾਹਿਬ, ਸੰਗੜਾ ਸਾਹਿਬ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਤੁਸੀਂ ਸਿੱਧਾ ਸਿੱਧਾ ਨਿਸ਼ਾਨਾ ਲਾਤਾ ਅਕਾਲੀ ਭਾਜਪਾ ਸਰਕਾਰ ਨੇ ਵੀ ਕਰਪਸ਼ਨ ਕੀਤੀ ਹੈ ਤੇ ਮੌਜੂਦਾ ਕੈਪਟਨ ਸਰਕਾਰ ਨੇ ਵੀ ਕਰਪਸ਼ਨ ਕੀਤੀ ਹੈ, ਇਹ ਕਹਿਣਾ ਚਾਹ ਰਹੇ ਹੋ ਤੁਸੀਂ? ਬਿਲਕੁਲ ਬਿਲਕੁਲ ਕਹਿ ਰਿਹਾ ਮੈਂ, ਹਾਂ ਕੇਪੀ ਜੀ ਇਹਦੇ ਵਿੱਚ ਕੋਈ ਦੋਰਾਏ ਵੀ ਨਹੀਂ ਹੈਗੀ, ਇਹ ਤਾਂ ਗੱਲ ਹੋਈ ਹੈ, ਜਗ ਜ਼ਾਹਿਰ ਹੈ, ਇੱਕ ਕਰਪਸ਼ਨ ਕੀਤੀ ਹੈ, ਦੋਨਾਂ ਸਰਕਾਰਾਂ ਨੇ ਕਰਪਸ਼ਨ ਕੀਤੀ ਹੈ ਭੁਗਲ ਸਾਹਿਬ, ਆਪਦੇ ਆਪ ਨਾ ਚੱਲਿਆ ਕਰੋ ਸਰ, ਮੈਂ ਸਵਾਲ ਕਰਨ ਲਈ ਬੈਠਾ ਸਰ, ਗਿੱਲ ਸਾਹਿਬ ਸਵਾਲ ਸਵਾਲ ਸੁਣ ਲਓ ਸਰ, ਸਵਾਲ ਸੁਣ ਲਓ, ਐਜ਼ ਐਕਸਪਰਟ ਆਪਣੀ ਰਾਏ ਦਿਓ, ਗਿੱਲ ਸਾਹਿਬ ਸਵਾਲ ਸੁਣ ਲਓ ਸਰ, ਤੇ ਹੀ ਬੋਲ ਰਿਹਾ ਮੈਂ, ਗਿੱਲ ਸਾਹਿਬ ਸਵਾਲ ਸੁਣ ਲਓ ਸਰ, ਡਿਬੇਟ ਨੂੰ ਡੀਰੇਲ ਨਾ ਕਰੀਏ ਸਰ, ਨਾ ਮੈਂ ਹੁਣ ਦੇਣੀ ਹੈ, ਗਿੱਲ ਸਾਹਿਬ ਸਰ ਸਵਾਲ ਇਹ ਹੈ ਕਿ ਪੀਪੀਏ ਦੇ ਜ਼ਰੀਏ ਕਰਪਸ਼ਨ ਹੋਈ ਹੈ, ਆਮ ਆਦਮੀ ਪਾਰਟੀ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ, ਇਸੇ ਕਰਕੇ ਤੁਸੀਂ ਸਰਕਾਰ ਨੂੰ ਵਾਇਆ ਇਹ ਗੱਲ ਕਹੀ ਹੈ ਕਿ 4,500 ਯੂਨਿਟ ਪੈਦਾ ਕਰਨ ਲਈ ਥਰਮਲ ਲੈ ਆਈ ਹੋ, ਜਾਂ ਇਨਡਾਇਰੈਕਟ ਵੇ ਨਾਲ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਤੁਹਾਡੀ ਵੀ ਕਰਪਸ਼ਨ ਬਾਹਰ ਆਈ ਨਹੀਂ ਅਤੇ ਸਾਡੀ ਬਾਹਰ ਆਈ ਨਹੀਂ, ਗਿੱਲ ਸਾਹਿਬ
ਕਿਤੇ ਇਸ ਕਰਕੇ ਤਾਂ ਡਰਾ ਰਹੇ ਗਿੱਲ ਸਾਹਿਬ ਕੇਪੀ ਜੀ ਕਿਹੜੀਆਂ ਕਿਹੜੀ ਦੁਨੀਆ 'ਚ ਰਹਿੰਦੇ ਹੋ ਤੁਸੀਂ ਕਰਪਸ਼ਨ ਕੀਤੀ ਹੈ ਆ ਸਰਕਾਰ ਦੇ ਨੁਮਾਇੰਦੇ ਬੈਠੇ ਨੇ ਇਹ ਕਿਉਂ ਨਹੀਂ ਲੈ ਆਉਂਦੇ ਬਾਹਰ ਜੇ ਕਰਪਸ਼ਨ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਦੇਖੋ ਗੱਲ ਕਹਿ ਦੇਣੀ ਬੜੀ ਸੌਖੀ ਹੈ ਭੋਗਲ ਸਾਹਿਬ ਨੂੰ ਮੈਂ ਇੱਕ ਚੀਜ਼ ਅੱਜ ਹੀ ਪੁੱਛ ਲੈਂਦਾ ਚਲੋ ਐਜ਼ ਐਕਸਪਰਟ ਬੈਠੇ ਆ ਇਹ ਮੇਰੀਆਂ ਦੋ ਗੱਲਾਂ ਦਾ ਜਵਾਬ ਦੇ ਦੇਣ ਇੱਕ ਤੇ ਇਹ ਦੇ ਦੇਣ ਵੀ ਅੱਜ ਦੀ ਡੇਟ 'ਚ ਜੇ ਕੋਈ ਗਵਰਨਮੈਂਟ ਪ੍ਰਾਈਵੇਟ ਕੰਪਨੀ ਤੋਂ ਥਰਮਲ ਪਲਾਂਟ ਲਾਏਗੀ ਤੇ ਉਹਦੀ ਮਿਨੀਮਮ ਕਾਸਟ ਆਫ ਪ੍ਰੋਡਕਸ਼ਨ ਜੋ ਸਾਡੇ ਐਗਰੀਮੈਂਟ ਸੀ 2.86 ਰੁਪੀਸ ਪਰ ਯੂਨਿਟ ਕੀ ਉਹਦੇ ਤੋਂ ਘੱਟ ਆਏਗੀ ਕਿ ਵੱਧ ਆਏਗੀ ਇੱਕ ਤੇ ਇਹ ਜਵਾਬ ਦੇ ਦੇਣ ਪੋਲੀਟੀਕਲ ਪਾਰਟੀ ਦੀ ਗੱਲ ਨਾ ਕਰੋ ਸਪੀਕ ਐਜ਼ ਅ ਪੰਜਾਬੀ ਪੰਜਾਬ ਮਰ ਗਿਆ ਇਹਦੇ ਤੋਂ ਵੱਡਾ ਹੋਰ ਦਿੱਲੀ ਤੇ ਕਿਉਂ ਚਲ ਜਾਂਦੇ ਸਰ ਦਿੱਲੀ ਚਲਾ ਰਹੀ ਹੈ ਪੰਜਾਬ ਨੂੰ ਸਰ ਮੈਂ ਪੁੱਛ ਲੂ ਸਰ ਦਿੱਲੀ ਵਾਲਾ ਸਵਾਲ ਮੈਂ ਕਰ ਲੂ ਸਰ ਦਿੱਲੀ ਵਾਲਾ ਸਵਾਲ ਕਰ ਲੂੰਗਾ ਸਰ ਗਿੱਲ ਸਾਹਿਬ ਇਹਦਾ ਨਾ ਕਰੋ ਨਾ ਪਲੀਜ਼ ਸਰ ਸਵਾਲ ਸਖ਼ਤ ਹੋਣਗੇ ਇਹ ਸਾਰੇ ਸਵਾਲ ਕਰਪਸ਼ਨ ਨਾਲ ਜੁੜੇ ਹੋਏ ਆ ਜਿਵੇਂ ਕਿ ਹੁਣ ਤੱਕ ਇਲਜ਼ਾਮ ਲੱਗਦੇ ਪਏ ਆ ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਵਿੱਚ ਕਿੰਨਾ ਦਮ ਹੈਗਾ ਸਵਾਲ ਇਹ ਵੀ ਹੈਗਾ ਕਿ ਦੋਨੋਂ ਧਿਰਾਂ ਅਕਾਲੀ ਦਲ ਬੀਜੇਪੀ ਜਿਹੜੀ ਸਰਕਾਰ ਇਸ ਤੋਂ ਪਹਿਲਾਂ ਰਹੀ ਆ ਜਿਹੜੀ ਮੌਜੂਦਾ ਸਰਕਾਰ ਹੈ ਅਕਾਲੀ ਦਲ ਤੇ ਉੱਠੇ ਸਵਾਲ ਤੇ ਕਾਂਗਰਸ ਦੇ ਉੱਠੇ ਸਵਾਲਾਂ ਦਾ ਜਵਾਬ ਕਿਹੜੀਆਂ ਪਾਰਟੀਆਂ ਕਿਵੇਂ ਦੇਣਗੀਆਂ ਸਵਾਲ ਇਹੀ ਹੈ ਪਰ ਨਵਜੋਤ ਸਿੰਘ ਸਿੱਧੂ ਅਤੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਅੰਦਰ ਬੈਠੇ ਬੋਲ ਰਹੇ ਆ ਕਿ ਜੇ ਉਹ ਸਰਕਾਰ ਦਾ ਹਿੱਸਾ ਹੁੰਦੇ ਤਾਂ ਕੀ ਉਹ ਕਰ ਪਾਉਂਦੇ ਸਵਾਲ ਤਾਂ ਇਹ ਵੀ ਹੈਗਾ ਪੋਲੀਟਿਕਸ ਲਈ ਕਿਹੜੀ ਪਾਵਰ ਏਜੰਡਾ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ ਪੰਜਾਬ ਦੀ ਸਿਆਸਤ ਬਿਜਲੀ 'ਤੇ ਕਿੰਨਾ ਬਲੈਕ ਐਂਡ ਵਾਈਟ ਆ ਸਿੰਦਰ ਸਿੰਘ ਗਿੱਲ ਤੁਸੀਂ ਇੱਕ ਸਵਾਲ ਮਿਸਟਰ ਭੋਗਲ ਨੂੰ ਕੀਤਾ ਸੀ 2.86 ਰੁਪਏ 'ਚ ਪ੍ਰਤੀ ਯੂਨਿਟ ਆ ਜਿਹੜਾ ਕਰਾਰ ਹੋਇਆ ਸੀ ਇਹੀ ਕਹਿ ਰਹੇ ਸੀ ਗਿੱਲ ਸਾਹਿਬ ਸਰ ਸਵਾਲ ਧਿਆਨ ਨਾਲ ਸੁਣਿਓ ਜਵਾਬ ਵੀ ਧਿਆਨ ਨਾਲ ਦਿਓ ਠੀਕ ਹੈ ਤੁਸੀਂ 2.86 ਰੁਪਏ ਕਿਹਾ ਸੀਗਾ ਤਲਵੰਡੀ ਸਾਬੋ ਤੋਂ 2019-20 ਦੇ ਵਿੱਚ 6.62 ਰੁਪਏ ਬਿਜਲੀ ਖਰੀਦੀ ਗਈ ਹੈ ਰਾਜਪੁਰੇ ਤੋਂ 5.05 ਰੁਪਏ ਪ੍ਰਤੀ ਯੂਨਿਟ ਬਿਜਲੀ ਖਰੀਦੀ ਗਈ ਹੈ ਸਿੰਦਰ ਸਿੰਘ ਗਿੱਲ GVK ਥਰਮਲ ਪਲਾਂਟ ਬਟਾਲਾ ਤੋਂ ਇਹ 9.05 ਰੁਪਏ ਪ੍ਰਤੀ ਯੂਨਿਟ ਖਰੀਦੀ ਗਈ ਹੈ ਇਹ ਤੁਹਾਡੇ ਸਮਝੌਤੇ ਜਿਹੜੇ ਕੀਤੇ ਹੈ ਉਹਦੇ ਮੁਤਾਬਕ ਹੈ ਸਰ ਜਾਂ ਨਹੀਂ ਗਿੱਲ ਸਾਹਿਬ ਜਾਂ ਇਹ ਕਹਿ ਦਿਓ ਕਾਂਗਰਸ ਸਰਕਾਰ ਕਰਪਸ਼ਨ ਕਰਦੀ ਪਈ ਹੈ ਬਿਲਕੁਲ ਗਲਤ ਕਰ ਰਹੀ ਹੈ ਜੀ ਇਹ ਕਰਪਸ਼ਨ ਕਰਦੀ ਪਈ ਕਾਂਗਰਸ ਸਰਕਾਰ ਕਰਪਸ਼ਨ ਕਰਦੀ ਪਈ ਹੈ ਗਿੱਲ ਸਾਹਿਬ ਟੋਟਲ ਗਲਤ ਹੈ ਇਹ ਕਰਪਸ਼ਨ ਕਰਦੇ ਪਏ ਹੈ ਕਾਂਗਰਸ ਸਰਕਾਰ ਕਰਪਸ਼ਨ ਕਰਦੀ ਪਈ ਹੈ ਕੋਈ ਤੇ ਅੱਜ ਸਪਸ਼ਟੀਕਰਨ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਕਿ ਇਸ ਕਿਸੇ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਨਾ ਹੀ ਪੋਲੀਟੀਕਲ ਪਾਰਟੀਜ਼ ਨੂੰ ਹੋ ਰਿਹਾ ਨਾ ਹੀ ਐਕਸਪਰਟਸ ਨੂੰ ਹੋ ਰਿਹਾ ਤੁਸੀਂ ਮੈਨੂੰ ਇੱਕ ਸਵਾਲ ਦਾ ਹੋਰ ਜਵਾਬ ਦਿਓ ਗਿੱਲ ਸਾਹਿਬ ਇੱਕ ਸਵਾਲ ਦਾ ਹੋਰ ਜਵਾਬ ਦਿਓ ਸਰ ਆਪਾਂ ਪੁਆਇੰਟ ਟੂ ਪੁਆਇੰਟ ਚੱਲਣਾ ਸਰ ਗਿੱਲ ਸਾਹਿਬ ਇਦਾਂ ਨਾ ਕਰੋ ਬਿਲਕੁਲ ਗਿੱਲ ਸਾਹਿਬ 25 ਸਾਲ ਦਾ ਫਿਕਸ ਚਾਰਜਸ ਦਾ ਤੁਸੀਂ ਇਕਰਾਰ ਕੀਤਾ ਜਾਂ ਨਹੀਂ ਕੀਤਾ ਤੁਹਾਡੀ ਸਰਕਾਰ ਨੇ 20 ਸਾਲ ਦੇ ਐਗਰੀਮੈਂਟ ਹੈ ਜੀ ਫਿਕਸ ਚਾਰਜਸ ਦੇਣੇ ਹੀ ਹੁੰਦੇ ਆ ਜਿਹੜੇ ਫਿਕਸ ਚਾਰਜਸ ਦਾ ਰੇਟ ਹੈ 1.50 ਪੈਸਾ ਪਰ ਯੂਨਿਟ ਦਾ ਫਿਕਸ ਰੇਟ ਹੈ ਇਹ ਦੇਣੇ ਹੀ ਹੁੰਦੇ ਆ ਅੱਛਾ ਦੇਣੇ ਹੁੰਦੇ ਸਰ ਉਹ ਹੱਕ ਦਿੰਦੇ ਆ ਭਾਵੇਂ ਉਹ ਗਵਰਨਮੈਂਟ ਦੇ ਆ ਭਾਵੇਂ ਉਹ ਪ੍ਰਾਈਵੇਟ ਆਲ ਓਵਰ ਇੰਡੀਆ ਜਿੱਥੇ ਪਲਾਂਟਸ ਆ ਸਾਰੇ ਦੇਣੇ ਪੈਂਦੇ ਆ ਠੀਕ ਹੈ ਕੇਪੀ ਜੀ ਤੁਸੀਂ ਇੱਕ ਗੱਲ ਤੇ ਨਾ ਫੋਕਸ ਨਹੀਂ ਕਰ ਰਹੇ ਜਿਹੜੀ ਗੱਲ ਮੈਂ ਫੋਕਸ ਹੀ ਕਰ ਰਿਹਾ ਸਿੰਦਰ ਸਿੰਘ ਗਿੱਲ ਮੈਂ ਫੋਕਸ ਹੀ ਕਰ ਰਿਹਾ ਮੈਨੂੰ ਫੋਕਸ ਕਰ ਲੈਣ ਦਿਓ ਨਾ ਫੋਕਸ ਕਰ ਲੈਣ ਦਿਓ ਇੱਕ ਸਵਾਲ ਨੂੰ ਲੈ ਲਿਓ ਮੈਂ ਲੈ ਲੂੰਗਾ ਮੈਨੂੰ ਇਹ ਦੱਸੋ ਗਿੱਲ ਸਾਹਿਬ ਜਿਹੜਾ ਪੀਕ ਟਾਈਮ ਹੈ ਪੰਜਾਬ ਦੇ ਵਿੱਚ ਉਸ ਪੀਕ ਟਾਈਮ ਦੇ ਇੱਕ ਮਿੰਟ ਸਰ ਸੁਣ ਤਾ ਲਓ ਪੀਕ ਟਾਈਮ ਦੇ ਤਹਿਤ ਤੁਸੀਂ ਇਹਨਾਂ ਬਿਜਲੀ ਕੰਪਨੀਆਂ ਨਾਲ ਕੋਈ ਸਮਝੌਤਾ ਕੀਤਾ ਸੀਗਾ ਪੀਕ ਟਾਈਮ ਦੇ ਵਿੱਚ ਸਾਨੂੰ ਵੱਧ ਬਿਜਲੀ ਚਾਹੀਦੀ ਹੈ ਉਸ ਲਈ ਕੀ ਕਰੋਗੇ ਕੁਝ ਕੀਤਾ ਸੀ ਇਹੋ ਜਿਹਾ ਸਮਝੌਤਾ ਸਰ ਬਿਲਕੁਲ ਪੀਕ ਟਾਈਮ ਤੇ ਅਸੀਂ ਜਿਹੜੀ ਪ੍ਰੋਡਕਸ਼ਨ ਕੀਤੀ ਆ ਉਹ ਇਹਨਾਂ ਤੋਂ ਲੈਂਦੇ ਸੀ ਤੇ ਵਿੰਟਰ ਦੇ ਵਿੱਚ ਅਸੀਂ ਵੇਚਦੇ ਸੀ ਬਿਜਲੀ ਦੂਜੀਆਂ ਸਟੇਟਸ ਨੂੰ ਵੀ ਵੇਚੀਆਂ ਇਵਨ ਕਿ ਅੱਜ ਪ੍ਰੈਜ਼ੀਡੈਂਟ ਕਾਂਗਰਸ ਗਵਰਨਮੈਂਟ ਵੀ ਵੇਚਦੀ ਹੈ ਵਿੰਟਰ ਦੇ ਵਿੱਚ ਇਹਨਾਂ ਨੂੰ ਪੁੱਛ ਲਓ ਜੇ ਨਹੀਂ ਵੇਚਦੇ ਸਾਡੀ ਇਸੇ ਲਈ ਸਰਪਲਸ ਪ੍ਰੋਡਕਸ਼ਨ ਸੀ ਸਰਪਲਸ ਪਾਵਰ ਅਸੀਂ ਵਿੰਟਰ 'ਚ ਵੇਚ ਦਿੰਦੇ ਸੀ
ਸਮਰ ਵਿੱਚ ਅਸੀਂ ਵਾਪਸ ਲੈ ਲੈਂਦੇ ਸੀ। ਚਲੋ ਹੁਣ ਤੁਹਾਡੀ ਜੇ ਦੁਬਾਰਾ ਸਰਕਾਰ ਆਉਂਦੀ ਹੈ ਸੁੰਦਰ ਸਿੰਘ ਗਿੱਲ, ਜੇ ਦੁਬਾਰਾ ਤੁਹਾਡੀ ਸਰਕਾਰ ਆਉਂਦੀ ਹੈ, ਪੰਜਾਬ ਫਿਰ ਪਾਵਰ ਸਰਪਲਸ ਹੋ ਜਾਊਗਾ, ਪੰਜਾਬ ਦੀ ਬਿਜਲੀ ਫਿਰ ਅਸੀਂ ਪਾਕਿਸਤਾਨ ਨੂੰ ਵੇਚਣ ਵਾਲੇ ਦਾਅਵੇ ਕਰ ਸਕਦੇ ਹਾਂ? ਭਾਜੀ ਓਬਵੀਅਸਲੀ ਹੋ ਜਾਣਾ ਹੈ, ਕਿਉਂਕਿ ਇਨਫਰਾਸਟ੍ਰਕਚਰ ਸਾਡੇ ਕੋਲ ਹੈਗਾ। ਠੀਕ, ਇਨਫਰਾਸਟ੍ਰਕਚਰ ਹੈਗਾ ਪ੍ਰੋਡਕਸ਼ਨ ਵਧਾਉਣ ਵਾਸਤੇ। ਜੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਨੇ ਇਨਫਰਾਸਟ੍ਰਕਚਰ ਨਾ ਦਿੱਤਾ ਹੁੰਦਾ ਤੇ ਅੱਜ 13,000 ਮੈਗਾਵਾਟ ਦੀ ਪ੍ਰੋਡਕਸ਼ਨ ਨਹੀਂ ਹੋ ਸਕਦੀ ਸੀ। ਚਲੋ, ਗ੍ਰਿਡ ਬਹੁਤ ਵੀਕ ਸੀ, ਉਹ ਲੈ ਹੀ ਨਹੀਂ ਸਕਦੇ ਸੀ। ਪਾਵਰ ਸਪਲਾਈ ਬਹੁਤ ਵੀਕ ਸੀ, ਜਿਹੜੀ ਕਿ ਅਸੀਂ ਇੰਪਰੂਵ ਕੀਤੀ ਆ। ਇਨਫਰਾਸਟ੍ਰਕਚਰ ਤੋਂ ਬਿਨਾਂ ਡਿਵੈਲਪਮੈਂਟ ਨਹੀਂ ਹੁੰਦੀ। ਚਲੋ ਠੀਕ, ਇਹ ਆਮ ਆਦਮੀ ਪਾਰਟੀ ਜੋ ਮਰਜ਼ੀ ਕਹੀ ਜਾਣ। ਠੀਕ ਠੀਕ ਆ, ਗੱਲ ਸਾਹਿਬ, ਗੱਲ ਸਾਹਿਬ, ਗੱਲ ਸਾਹਿਬ, ਗੱਲ ਸਾਹਿਬ, ਇੱਕ ਮਿੰਟ ਪਲੀਜ਼। ਸੋਚਣਗੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਕੀ ਐਗਰੀਮੈਂਟ ਕੀਤੇ ਸੀ ਤੇ ਉਹਨਾਂ ਦਾ ਫਿਊਚਰ 'ਚ ਬੈਨੀਫਿਟ ਦਿਖੇਗਾ ਤੁਹਾਨੂੰ। ਚਲੋ, ਜੋ ਮਰਜ਼ੀ ਹੈ ਕਹੀ ਜਾਣ। ਗੱਲ ਸਾਹਿਬ, ਤੁਸੀਂ ਇਹ ਕਹਿ ਰਹੇ ਸੀ ਮੈਂ ਸਵਾਲ ਕਰਨਾ ਹੈ, ਫੋਕਸ ਕਰਾਉਣਾ ਚਾਹੁੰਦੇ, ਤੁਸੀਂ ਕਿਹੜੇ ਕਿਹੜੇ ਸਵਾਲ ਤੇ ਫੋਕਸ ਕਰਾਉਣਾ ਚਾਹੁੰਦੇ, ਬੋਲੋ। ਹਾਂ, ਮੈਂ ਉਹ ਇਹ ਹੈ, ਜੇ ਸ਼੍ਰੋਮਣੀ ਅਕਾਲੀ ਦਲ ਨੇ ਇਹ ਦੋ ਯੂਨਿਟ ਨਾ ਲਾਏ ਹੁੰਦੇ, ਕੀ ਅੱਜ ਪੰਜਾਬ ਪਾਵਰ ਸਰਪਲਸ ਹੋ ਜਾਂਦਾ? ਦੂਜਾ ਇਹ ਸਵਾਲ ਸੀ, ਜਿਸ ਰੇਟ ਤੇ ਅਸੀਂ ਅੱਜ ਤੋਂ 12-13 ਸਾਲ ਪਹਿਲਾਂ ਜੋ ਅਸੀਂ ਐਗਰੀਮੈਂਟ ਕੀਤੇ ਸੀ, ਜੇ ਅੱਜ ਦੀ ਡੇਟ 'ਚ ਗਵਰਨਮੈਂਟ ਸੋਚਦੀ ਵੀ ਪ੍ਰਾਈਵੇਟ ਪਲਾਂਟ ਲਾਏ ਜਾਂਦੇ, ਕੀ ਉਹ ਉਸ ਰੇਟ ਤੇ ਐਗਰੀਮੈਂਟ ਅੱਜ ਹੋ ਜਾਂਦਾ? ਅੱਜ 5 ਰੁਪੀਜ਼ ਮਿਨੀਮਮ ਤੇ ਹੁੰਦਾ। ਠੀਕ, ਆ ਮੈਂ ਦੋ ਸਵਾਲ ਨੇ ਮੇਰੇ। ਚਲੋ, ਆ ਖੜਿਆਲ ਸਾਹਿਬ ਜਵਾਬ ਦੇਣਾ ਤੁਸੀਂ। ਹਾਂਜੀ, ਹਾਂ ਬੋਲੋ। ਸਿੰਘ ਸਾਹਿਬ, ਨੰਬਰ 1, ਮੈਂ ਇਹਨਾਂ ਦਾ ਭੁਲੇਖਾ ਦੂਰ ਕਰ ਦਿੰਦਾ। ਜਿਹੜੇ ਥਰਮਲ ਪਲਾਂਟਸ ਦੀ ਇਹ ਗੱਲ ਕਰ ਰਹੇ ਕਿ ਬੜੀ ਇਲੈਕਟ੍ਰਿਸਿਟੀ ਪ੍ਰੋਡਿਊਸ ਕੀਤੀ ਸ਼੍ਰੋਮਣੀ ਅਕਾਲੀ ਦਲ ਨੂੰ, ਤੁਸੀਂ ਧੰਨਵਾਦੀ, ਤੁਹਾਨੂੰ ਹੋਣਾ ਚਾਹੀਦਾ ਆ ਉਹ, ਇਟਸ ਆਲ ਫਾਲਸ, ਇਟਸ ਆਲ ਪ੍ਰੋਪਾਗੈਂਡਾ, ਨਥਿੰਗ ਮੋਰ ਦੈਨ ਦੈਟ। ਮੈਂ ਦੱਸਦਾ ਕਿਉਂ, ਕਿਉਂਕਿ ਇਹ ਥਰਮਲ ਪਲਾਂਟਸ ਆਪਦੀ ਫੁੱਲ ਕਪੈਸਿਟੀ ਦੇ ਹਿਸਾਬ ਨਾਲ ਡਿਲੀਵਰ ਹੀ ਨਹੀਂ ਕਰ ਪਾ ਰਹੇ ਹੈ। ਆਊਟੇਜਸ ਰੋਪੜ ਥਰਮਲ ਪਲਾਂਟ 'ਚ ਹੋਈਆਂ, ਤਲਵੰਡੀ ਸਾਬੋ ਥਰਮਲ ਪਲਾਂਟ 'ਚ ਹੋਈਆਂ, ਤੇ 50% ਕਪੈਸਿਟੀ ਤੋਂ ਆਪਦੀ ਤੋਂ ਘੱਟ ਪ੍ਰੋਡਿਊਸ ਕੀਤੀ ਹੈ ਉਹਨਾਂ ਨੇ ਇਲੈਕਟ੍ਰਿਸਿਟੀ। ਦੂਜੀ ਗੱਲ ਮੈਂ ਇਹ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਕਰ ਕੀ ਰਹੀ ਹੈ ਇਹਦੇ ਬਾਰੇ? ਅਸੀਂ ਕੇਅਰਫੁਲੀ ਡਰਾਫਟ ਕਰ ਰਹੇ ਹਾਂ ਇੱਕ ਲੀਗਲ ਕੋਰਸ ਆਫ ਐਕਸ਼ਨ, ਤਾਂ ਕਿ ਇਹ ਜਿਹੜਾ ਪੈਸਾ ਬਰਬਾਦ ਹੋਇਆ ਸ਼੍ਰੋਮਣੀ ਅਕਾਲੀ ਦਲ ਕਰਕੇ ਉਹਨੂੰ ਖਤਮ ਕੀਤਾ ਜਾਵੇ, ਅੱਗੇ ਤੋਂ ਬਰਬਾਦ ਨਾ ਹੋਵੇ। ਦੂਜੀ ਚੀਜ਼, ਅਸੀਂ ਇਹ ਸੋਚਦੇ ਹਾਂ ਕਿ ਬਣੀ ਬਣਾਈ ਮੱਛੀ ਦੇ ਨਾਲ ਲੋਕਾਂ ਨੂੰ, ਉਹਨਾਂ ਨੂੰ ਸਿਖਾਇਆ ਜਾਵੇ ਕਿ ਮੱਛੀ ਫੜਨੀ ਕਿਵੇਂ, ਤਾਂ ਕਿ ਸਰਕਾਰਾਂ ਤੇ ਡਿਪੈਂਡੈਂਟ ਨਾ ਹੋਣ, ਤਾਂ ਕਿ ਉਹਨਾਂ ਨੂੰ ਮੰਗਣਾ ਨਾ ਪਵੇ, ਉਹਨਾਂ ਉਹ ਆਪ ਕੇਪੇਬਲ ਹੋਣ ਟੂ ਡੂ ਐਨੀਥਿੰਗ ਐਂਡ ਐਵਰੀਥਿੰਗ ਦੈਟ ਇਜ਼ ਰਿਕੁਆਇਰਡ ਫੋਰ ਦੇ ਹਾਊਸ ਹੋਲਡ ਟੂ ਵਰਕ। ਨਾਲੇ ਅਗਲੀ ਗੱਲ ਇਹ ਹੈ ਕਿ 172 PPAs ਹੈ, 172 PPAs, all of them are going to be reviewed and panel form ਕੀਤਾ ਗਿਆ ਜਿਹੜਾ ਤਿੰਨੋ ਥਰਮਲ ਪਲਾਂਟਸ ਦੇ ਵਿੱਚ ਵੀ ਲੁੱਕ ਆਫਟਰ ਕਰੂਗਾ। ਲਾਸਟ ਬਟ ਨਾਟ ਦ ਲੀਸਟ, ਜਿਹੜੀ ਗ੍ਰਿਡ ਸਟੇਬਿਲਿਟੀ ਅਸੀਂ ਉਹ ਤੇ ਵਰਕ ਕਰਦੇ ਹਾਂ, ਜਿਹੜੀ ਨੈਸ਼ਨਲ ਗ੍ਰਿਡ ਹੈ ਜਿਹੜਾ ਉਹਨਾਂ ਤੋਂ ਪ੍ਰੋਕਿਓਰਮੈਂਟ ਹੋ ਸਕੇ ਪਾਵਰ ਦੀ, ਉਹ ਤੇ ਵਰਕ ਕਰ ਰਹੇ ਹਾਂ। ਲਾਸਟ ਬਟ ਨਾਟ ਦ ਲੀਸਟ, ਇੰਡੀਪੈਂਡੈਂਟ ਜਿਹੜੇ ਪਾਵਰ ਪ੍ਰੋਡਿਊਸਰਸ ਹੈ ਜਿਹੜੇ ਪੀਕ ਸੀਜ਼ਨ ਦੇ ਵਿੱਚ ਇਲੈਕਟ੍ਰਿਸਿਟੀ ਸਾਨੂੰ ਡਿਲੀਵਰ ਨਹੀਂ ਕਰ ਸਕੇ, ਜਿਹੜੇ ਜਿਨ੍ਹਾਂ ਨੂੰ IPPS ਕਹਿ ਦਿੰਦੇ ਆ, ਠੀਕ, ਉਹਨਾਂ ਦੇ ਖਿਲਾਫ ਜੇ ਲੀਗਲ ਐਕਸ਼ਨ ਲਿਆ ਜਾ ਸਕਦਾ, ਵੀ ਆਰ ਕੰਟੈਂਪਲੇਟਿੰਗ ਦੈਟ ਐਸ ਵੈਲ, ਤਾਂ ਪੰਜਾਬ ਸਰਕਾਰ ਵਿਲ ਲੀਵ ਨੋ ਸਟੋਨ ਅਨਟਰਨਡ ਟੂ ਹੈਲਪ ਐਵਰੀ ਸਿੰਗਲ ਪੰਜਾਬੀ ਇਨ ਪੰਜਾਬ। ਠੀਕ ਹੈ ਜਗਤਾਰ ਸਿੰਘ ਜੀੜਾ, ਇੱਕ ਆਖਰੀ ਕਮੈਂਟ ਤੁਹਾਡਾ ਚਾਹੀਦਾ। ਜਗਤਾਰ ਸਿੰਘ ਜੀੜਾ, ਤੁਹਾਡੇ ਤੇ ਵਾਰ ਵਾਰ ਇਲਜ਼ਾਮ ਇਹ ਲੱਗਦੇ ਪਏ ਆ ਕਿ ਤੁਸੀਂ ਦਿੱਲੀ ਦੇ ਵਿੱਚ 300 ਯੂਨਿਟ ਫ੍ਰੀ ਕਿਉਂ ਨਹੀਂ ਕੀਤੀ? ਉਦਣ ਅਰਵਿੰਦ ਕੇਜਰੀਵਾਲ ਨੇ ਵੀ ਇਸ ਦਾ ਜਵਾਬ ਦਿੱਤਾ ਸੀਗਾ ਵੀ ਸਾਡਾ ਉੱਥੇ 200 ਯੂਨਿਟ ਵਾਲਾ ਮਾਡਲ ਆ। ਜਗਤਾਰ ਸਿੰਘ ਜਿਹੜਾ, ਇੱਕ ਤੁਹਾਡੇ 'ਤੇ ਇਹ ਲੱਗਦੇ ਪਏ ਇਲਜ਼ਾਮ ਕਿ ਇੰਡਸਟਰੀ ਅਤੇ ਕਮਰਸ਼ੀਅਲ ਜਿਹੜੇ ਉਹਨਾਂ ਨੂੰ ਤੁਸੀਂ ਯੂਨਿਟ ਦਾ ਜਿਹੜਾ ਰੇਟ ਹੈ ਉਹ ਬਹੁਤ ਜ਼ਿਆਦਾ ਲੈ ਰਹੇ ਹੋ, 13 ਰੁਪਏ ਤੱਕ ਲੈ ਰਹੇ ਹੋ, 12 ਰੁਪਏ ਤੱਕ ਲੈ ਰਹੇ ਹੋ, ਅਤੇ ਪੰਜਾਬ 'ਚ ਉਹ ਘੱਟ ਰੇਟ ਹੈ। ਜਗਤਾਰ ਸਿੰਘ ਜਿਹੜਾ, ਇਹਨਾਂ ਦਾ ਕੋਈ ਜਵਾਬ ਹੈਗਾ ਤੁਹਾਡੇ ਕੋਲ? ਦੇਖੋ, ਜਿੱਦਣ ਦਿੱਲੀ ਦੀ ਡਿਬੇਟ ਰੱਖੋਗੇ ਨਾ, ਉਸ ਦਿਨ ਮੈਂ ਇਹਨਾਂ ਬਾਰੇ ਦੱਸ ਦਊਂਗਾ ਡੀਟੇਲ, ਕਿਉਂਕਿ ਮੇਰੇ ਕੋਲ ਡੀਟੇਲ ਹੈ ਨਹੀਂ। ਹਰ ਇੱਕ ਡਿਸੀਜਨ ਜਿਹੜਾ ਨਾ ਰੈਸ਼ਨੈਲਿਟੀ ਦੇ ਬੇਸ ਤੇ ਹੁੰਦਾ ਆ, ਜਾਂ ਦਿੱਲੀ ਦਾ ਨੁਮਾਇੰਦਾ ਕੋ ਬੈਠ ਜਾਊਗਾ ਪਾਰਟੀ ਦਾ। ਠੀਕ ਠੀਕ ਹੈ, ਤੋ ਮੈਂ ਪੰਜਾਬ ਸਰਕਾਰ ਦੇ ਬਾਰੇ ਜ਼ਿਆਦਾ ਦੱਸ ਸਕਦਾ। ਚਲੋ, ਇੱਕ ਇੱਕ ਚੀਜ਼ ਇਹ ਸਾਫ਼ ਕਰ ਦਿਓ, ਪੰਜਾਬ ਨੂੰ ਦਿੱਲੀ ਮਾਡਲ ਦੀ ਲੋੜ ਆ ਜਾਂ ਪੰਜਾਬ ਨੂੰ ਪੰਜਾਬ ਦੇ ਮਾਡਲ ਦੀ ਹੀ ਲੋੜ ਆ? ਮੈਂ ਇੱਕ ਨਾ ਮਾਡਲ ਦੀ ਗੱਲ ਕਲੀਅਰ ਕਰਨੀ ਚਾਹੁੰਦਾ ਆ। ਮਾਡਲ ਲਵ ਜੇ ਇਕਨੋਮਿਕਸ ਦਾ ਆ, ਆਪਾਂ ਕਹਿੰਦੇ ਕਿਹੜਾ ਇਕਨੋਮਿਕ ਮਾਡਲ ਲੱਗਣਾ ਆ। ਮਾਡਲ ਮੀਨਸ ਦੇ ਨਮੂਨਾ। ਦਿੱਲੀ ਮਾਡਲ ਦੇ ਵਿੱਚ ਇੱਕ ਇਹ ਵੀ ਆਉਂਦਾ ਆ ਕਿ ਅਸੀਂ ਕਰਪਸ਼ਨ ਕਿਸ ਤਰ੍ਹਾਂ ਘਟਾਈ ਆ ਉੱਥੇ। ਦਿੱਲੀ ਮਾਡਲ ਦੇ ਵਿੱਚ ਇੱਕ ਇਹ ਵੀ ਆਉਂਦਾ ਆ ਕਿ ਤੁਹਾਡਾ ਬਰਥ ਸਰਟੀਫਿਕੇਟ ਜਾਂ ਤੁਹਾਡਾ ਡਰਾਈਵਿੰਗ ਲਾਇਸੈਂਸ ਘਰ ਬਣ ਕੇ ਆਉਂਦਾ, ਤੁਹਾਡੇ MLA ਤੁਹਾਡੇ ਘਰ ਆ ਜਾਂਦਾ ਜੇ ਕੋਈ ਲੋੜ ਹੋਵੇ ਤਾਂ। ਲੋਕ ਇਲੈਕਟ੍ਰੀਸ਼ੀਅਨ ਨੂੰ ਨਹੀਂ ਫੋਨ ਕਰਦੇ, MLA ਨੂੰ ਫੋਨ ਕਰਦੇ ਆ, ਮੇਰੀ ਬਿਜਲੀ ਨਹੀਂ ਚੱਲਦੀ। ਇੱਥੋਂ ਤੱਕ ਅਸੀਂ ਲੋਕਾਂ ਨੂੰ ਡਿਲੀਵਰ ਕਰ ਰਹੇ ਹਾਂ, ਫਰੋਮ ਰਾਈਟ ਫਰੋਮ ਹੋਮ ਫੈਸਿਲਿਟੀਜ਼ ਅਪ ਟੂ ਵੱਡੇ ਵੱਡੇ ਕੰਮਾਂ ਲਈ। ਤੁਸੀਂ ਇਕਨੋਮਿਕਸ ਦੇ ਬੜੇ ਤਕੜੇ ਜਾਣਕਾਰ ਹੋ ਸੰਗੜਾ ਸਾਹਿਬ। ਮਾਡਲ ਮੀਨਸ ਦੇ ਨਮੂਨੇ ਦੀ ਸਰਕਾਰ। ਠੀਕ ਸੰਗੜਾ ਸਾਹਿਬ, ਜੋ ਉੱਥੇ ਨਮੂਨਾ ਅਸੀਂ ਪੇਸ਼ ਕਰ ਰਹੇ ਹਾਂ। ਠੀਕ ਹੈ ਸਰ, ਸੰਗੜਾ ਸਾਹਿਬ, ਸੰਗੜਾ ਸਾਹਿਬ, ਤੁਸੀਂ ਇਕਨੋਮਿਕਸ ਦੇ ਬੜੇ ਤਕੜੇ ਜਾਣਕਾਰ ਹੋ ਸਰ। ਸਰ, ਮੇਰਾ ਸਵਾਲ ਇਹ ਹੈ ਕਿ ਦਿੱਲੀ ਦੀ ਇਕਨੋਮਿਕਸ ਤੇ ਪੰਜਾਬ ਦੀ ਇਕਨੋਮਿਕਸ, ਦਿੱਲੀ ਦਾ ਇਕਨੋਮਿਕ ਮਾਡਲ ਤੇ ਪੰਜਾਬ ਦਾ ਇਕਨੋਮਿਕ ਮਾਡਲ, ਤਾਂ ਸਰ ਤੁਸੀਂ ਉਹਨਾਂ ਨੂੰ ਮੈਚ ਕਰ ਦਿਓ? ਇੱਕੋ ਜਿਹਾ ਮਾਡਲ ਹੈ, ਅਗਰੇਰੀਅਨ ਮਾਡਲ ਹੈ ਪੰਜਾਬ ਦਾ। ਅੱਛਾ,
ਥੋੜੀ ਬਹੁਤ ਹੋਣਾ ਹੀ ਆ ਮਾੜੀ ਮੋਟੀ ਪੰਜਾਬ ਦੇ ਵਿੱਚ ਮੈਂ ਬਿਜਲੀ ਦਾ ਪੰਜਾਬ ਦੇ ਵਿੱਚ ਦਿੱਲੀ ਦਾ ਬਿਜਲੀ ਮਾਡਲ ਰੈਲੀਵੈਂਟ ਹੈ ਜਾਂ ਨਹੀਂ ਦੇਖੋ ਮੈਂ ਤਾਂ ਉਹੀ ਕਹਿੰਦਾ ਨਾ ਕਾਪੀ ਕੈਟ ਨਹੀਂ ਨਾ ਕਹਿ ਰਿਹਾ ਮਾਡਲ ਦੀ ਅਸੀਂ ਗੱਲ ਕਰ ਰਹੇ ਹਾਂ ਸਰ ਦਿੱਲੀ ਦਾ ਬਿਜਲੀ ਮਾਡਲ ਮੈਂ ਸਪੈਸੀਫਿਕ ਕਰ ਰਿਹਾ ਸਰ ਸਪੈਸੀਫਿਕ ਕਰ ਰਿਹਾ ਦਿੱਲੀ ਦਾ ਬਿਜਲੀ ਮਾਡਲ ਪੰਜਾਬ ਦੇ ਵਿੱਚ ਰੈਲੀਵੈਂਟ ਹੈ ਜਾਂ ਨਹੀਂ ਦੇਖੋ ਕਾਪੀ ਕੈਟ ਨਹੀਂ ਹੈ ਇੱਥੇ ਫਾਰਮਰਸ ਨੂੰ ਫ੍ਰੀ ਬਿਜਲੀ ਜਾਣੀ ਹੈ ਦਲਿਤਾਂ ਨੂੰ 200 ਪਹਿਲਾਂ ਯੂਨਿਟ ਮਾਫ ਹੈ ਅਸੀਂ 300 ਕਰ ਦੇਣੀਆਂ ਜੇ ਅਸੀਂ ਆਉਂਦੇ ਹਾਂ ਤੇ ਬਾਕੀ ਕੰਜ਼ੂਮਰ ਦੇ ਲਈ ਜਨਰਲ ਕੰਜ਼ੂਮਰ ਦੇ ਲਈ 300 ਹੋਏਗੀ ਚਲੋ ਸੋ ਇਹ ਹੈਗਾ ਬਾਕੀ ਪ੍ਰੋਡਕਸ਼ਨ ਇਨਕਰੀਜ਼ ਕਰਾਂਗੇ ਸਸਤੀ ਇਨਕਰੀਜ਼ ਕਰਾਂਗੇ ਪੀਪੀਏਜ ਨੂੰ ਰਿਵਿਊ ਕਰਾਂਗੇ ਆਫ ਕੋਰਸ ਬਿਆਨਬਾਜ਼ੀ ਨਹੀਂ ਕਰਦੇ ਜਿਹੜੀ ਗੱਲ ਇਹਨਾਂ ਨੇ ਕਹੀ ਹੈ ਕਿ ਅਸੀਂ ਉਦੋਂ ਦੇਖਾਂਗੇ ਉਸ ਤਰੀਕੇ ਨਾਲ ਦਿੱਲੀ ਦਾ ਕਿਹੜਾ ਮਾਡਲ ਹੈ ਜਿਹੜਾ ਇੱਥੇ ਲਾਗੂ ਹੋ ਸਕਦਾ ਇਹ ਇਕਨੋਮਿਕਸ ਦੇ ਹਿਸਾਬ ਨਾਲ ਗੱਲ ਕਰਦੇ ਪਏ ਆ ਪਰ ਹੁਣ ਸਾਰੇ ਇਹਨੂੰ ਪੋਲੀਟੀਕਲੀ ਗੱਲ ਕਰਦੇ ਪਏ ਆ ਭੋਗਲ ਸਾਹਿਬ ਜੇ ਮੈਂ ਅਖੀਰ ਦੇ ਵਿੱਚ ਤੁਹਾਡੇ ਤੋਂ ਦੋ ਚਾਰ ਕਮੈਂਟ ਲੈਣੇ ਹੋਣ ਮੇਰਾ ਸਵਾਲ ਹੈ ਸਰ ਇਹ ਪੋਲੀਟਿਕਸ ਹੈ ਲੋਕਾਂ ਦੇ ਲਈ ਰਾਹਤ ਲੈ ਕੇ ਆਊਗੀ ਜਾਂ ਸਿਰਫ ਇਹ ਆਪਦੀ ਕੁਰਸੀ ਤੇ ਬੈਠਣ ਦੀ ਤਿਆਰੀ ਕਰਦੇ ਪਏ ਆ ਭੋਗਲ ਸਾਹਿਬ ਦੇਖੋ ਜਦੋਂ ਮਾਮਲਾ ਉੱਛਲਦਾ ਹੈ ਜਿਸ ਤਰ੍ਹਾਂ ਹੁਣ ਇਹ ਉੱਛਲ ਰਿਹਾ ਸੀ ਦੇਖਦੇ ਹਾਂ ਕਿ ਟੈਂਪਰਸ ਆਰ ਫਰੇਡ ਪਾਰਟੀਜ਼ ਦੇ ਜਿਹੜੇ ਨੁਮਾਇੰਦੇ ਆ ਉਹ ਵੀ ਜ਼ਬਰਦਸਤ ਡਿਬੇਟ ਲਈ ਉਹਨਾਂ ਨੂੰ ਕਰਨਾ ਪੈ ਰਿਹਾ ਤਾਂ ਜ਼ਾਹਿਰ ਹੈ ਉਹਨਾਂ ਨੂੰ ਹੁਣ ਕੁਛ ਨਾ ਕੁਛ ਕਰਨਾ ਪਏਗਾ ਲੋਕਾਂ ਨੂੰ ਕੋਈ ਰਾਹਤ ਆਏਗੀ ਲੇਕਿਨ ਸਵਾਲ ਇਹ ਹੈ ਕਿ ਰਾਹਤ ਜਿਹੜੀ ਹੈ ਉਹ ਇਸ ਤਰ੍ਹਾਂ ਨੀਜਰਕ ਟਾਈਪ ਨਹੀਂ ਆਉਣੀ ਚਾਹੀਦੀ ਕਿ ਅਸੀਂ 300 ਯੂਨਿਟ ਦੇ ਦਿਆਂਗੇ ਜਾਂ ਉਹ ਕਰ ਲਾਂਗੇ ਉਹ ਕਰ ਲਾਂਗੇ ਇਟ ਹੈਜ਼ ਟੂ ਬੀ ਹਾਈਲੀ ਟੈਕਨੀਕਲ ਸਟੱਡੀ ਅੱਜ ਦੀ ਡਿਬੇਟ ਦੇ ਵਿੱਚ ਮੈਂ ਮਹਿਸੂਸ ਕਰਨਾ ਕੋਈ ਨਾ ਕੋਈ ਪਾਵਰ ਐਕਸਪਰਟ ਵੀ ਚਾਹੀਦਾ ਸੀਗਾ ਜਿਹੜਾ ਕਿ ਨਹੀਂ ਹੈ ਜਿਹੜਾ ਕੁਛ ਟੈਕਨੀਕਲ ਚੀਜ਼ਾਂ ਦੇ ਸ਼ਾਇਦ ਜਵਾਬ ਦੇ ਦਿੰਦੇ ਦੂਸਰੀ ਗੱਲ ਇਹ ਹੈ ਕਿ ਉਸ ਨੂੰ ਜਿਹੜਾ ਹੈਗਾ ਕੋਸਟ ਇਫੈਕਟਿਵ ਕਿੱਦਾਂ ਕੀਤਾ ਜਾਣਾ ਚਾਹੀਦਾ ਕਿ ਜਿਹੜੀ ਸਾਡੀ ਪੀਕ ਜਿਸ ਤਰ੍ਹਾਂ ਹੁਣ ਅਕਾਲੀ ਦਲ ਦੇ ਨੁਮਾਇੰਦਿਆਂ ਨੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਉਹਦੀ ਇਸ ਤਰ੍ਹਾਂ ਹੈ ਕਿ ਉਹਦੀ 100% ਆਪਾਂ ਕਰਨਾ ਪੈਂਦਾ ਉਹਦੀ ਜਿਹੜੀ ਹੈ ਪਾਵਰ ਪਰਚੇਜ਼ ਐਗਰੀਮੈਂਟ ਦੇ ਵਿੱਚ ਜਿਹੜਾ ਦਿੱਤਾ ਮੈਂ ਅੱਜ ਦੇਖ ਰਿਹਾ ਸੀਗਾ ਦੋ ਆਈ ਐਮ ਨੋਟ ਐਨ ਐਕਸਪਰਟ ਔਨ ਦੈਟ ਇਸ਼ੂ ਕਿ ਬਹੁਤ ਸਾਰੀ ਸਟੇਟਸ ਦੇ ਕੋਈ ਜਿਹੜੀ ਹੈ ਉਹ 80% ਜਿਹੜੀ ਹੈ ਉਹ ਵਾਪਸ ਦਿੰਦੀ ਉਹਨਾਂ ਨੂੰ ਜਿਹੜਾ ਪੀਕ ਟਾਈਮ ਦੇ ਉੱਤੇ ਪਾਵਰ ਲੋ ਜਦੋਂ ਨਹੀਂ ਅਸੀਂ ਲੈਂਦੇ ਉਹਦਾ ਜਿਹੜਾ ਖਰਚਾ ਉਹਦਾ 80% ਦਿੰਦੀ ਅਸੀਂ 100% ਦੇ ਰਹੇ ਹਾਂ ਗੁਜਰਾਤ ਸ਼ਾਇਦ ਉਸ ਤੋਂ ਵੀ ਘੱਟ ਦੇ ਰਿਹਾ ਇੱਕ ਦੋ ਹੋਰ ਸਟੇਟਸ ਜਿਹੜੀਆਂ ਕੋਈ 60% ਦੇ ਰਹੀ ਹੈ ਸੋ ਇਹ ਜਿਹੜਾ ਹੈਗਾ ਇੱਕ ਮੇਰਾ ਮਤਲਬ ਹੈ ਕਿ ਕਿਤੇ ਨਾ ਕਿਤੇ ਨੈਗੋਸੀਏਸ਼ਨ ਦੇ ਵਿੱਚ ਕਿਤੇ ਨਾ ਕਿਤੇ ਗੜਬੜ ਹੋਈ ਹੈ ਉਹ ਕਿਉਂ ਹੋਈ ਹੈ ਉਹਦਾ ਆਪਾਂ ਨੂੰ ਸੋਚਣ ਦੀ ਲੋੜ ਨਹੀਂ ਪੰਜਾਬ 'ਚ ਸਾਰਾ ਕੁਝ ਗੜਬੜ ਜਿਹੜੀ ਹੁੰਦੀ ਰਹੀ ਹੈ ਕਿੱਦਾਂ ਹੁੰਦੀ ਰਹੀ ਸਾਰੇ ਅਸੀਂ ਜਾਣਦੇ ਹਾਂ ਦੂਸਰੀ ਗੱਲ ਇਹ ਇੱਕ ਮੈਂ ਹੋਰ ਦੂਸਰੀ ਗੱਲ ਇਹ ਪੜ੍ਹੀ ਕਿ ਅਰਾਊਂਡ 139 ਪੀਪੀਏਜ਼ ਹੋਈਆਂ ਅਕਾਲੀ ਦਲ ਦੇ ਟਾਈਮ 'ਤੇ ਬਾਅਦ ਦੇ ਵਿੱਚ ਕੋਈ ਹੋਈਆਂ ਮੈਨੂੰ ਨਹੀਂ ਪਤਾ ਔਰ ਉਹਦੇ ਵਿੱਚ ਕੁਛ ਪਾਵਰ ਇੰਜੀਨੀਅਰਸ ਨੇ ਕਿਹਾ ਕਿ ਜਿਹੜੀਆਂ ਪਹਿਲੀਆਂ 17 ਸੀਗੀਆਂ ਉਹਨਾਂ ਦੀ ਤਾਂ ਲੋੜ ਸੀਗੀ ਉਸ ਤੋਂ ਬਾਅਦ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਹੋਈਆਂ ਉਹਨਾਂ ਦੀ ਲੋੜ ਨਹੀਂ ਸੀ ਸੋ ਇਹ ਸਾਰੇ ਟੈਕਨੀਕਲ ਇਸ਼ੂਜ਼ ਨੇ ਜਿਨ੍ਹਾਂ ਦੇ ਬਾਰੇ ਗੌਰ ਕਰਕੇ ਔਰ ਫਿਰ ਇਸ ਨੂੰ ਜਿਹੜਾ ਲੀਗਲੀ ਕਿਸ ਤਰੀਕੇ ਨਾਲ ਡੀਲ ਕਰਨਾ ਉਹ ਸਾਰਾ ਦੇਖਣਾ ਪਏਗਾ ਪਰ ਤੁਹਾਡੀ ਜਿਹੜੀ ਗੱਲ ਹੈ ਕਿ ਅਲਟੀਮੇਟਲੀ ਇਸ ਲੜਾਈ ਝਗੜੇ 'ਚੋਂ ਜਿਹੜਾ ਹੁਣ ਇਹ ਪਿਆ ਹੋਇਆ ਜਿਹੜਾ ਇਹ ਚੀਕ ਚਹਾੜਾ ਪਿਆ ਹੋਇਆ ਇਹਦੇ ਵਿੱਚੋਂ ਆਮ ਲੋਕਾਂ ਨੂੰ ਕੋਈ ਰਾਹਤ ਜਿਹੜੀ ਹੈ ਉਹ ਮਿਲਣ ਦੀ ਉਮੀਦ ਹੈ ਭੋਗਲ ਸਾਹਿਬ ਸਵਾਲ ਇੱਕ ਇਹ ਵੀ ਹੈ ਜੇ ਪੀਪੀਏ ਸਰ ਰੱਦ ਕਰਦੀ ਹੈ ਚਾਹੇ ਇਹ ਸਰਕਾਰ ਕਰਦੀ ਹੈ ਚਾਹੇ ਅਗਲੀ ਸਰਕਾਰ ਆ ਕੇ ਕਰੇ ਸਰ ਜਿਹੜਾ ਉਹ ਰੱਦ ਕਰਨ ਤੋਂ ਬਾਅਦ ਜਿਹੜੇ ਪਾਵਰਕੌਮ ਨੂੰ ਪੈਸੇ ਦੇਣੇ ਪੈਣੇ ਆ ਬਿਜਲੀ ਕੰਪਨੀਆਂ ਨੂੰ ਉਹ ਤਾਂ ਸਰ ਲੀਗਲੀ ਡਿਸਾਈਡ ਹੋਣਾ ਸਾਰਾ ਕੁਝ ਕਿੰਨੇ ਪੈਸੇ ਦੇਣੇ ਪੈਣੇ ਆ ਸਰ ਉਹਦਾ ਬੋਝ ਵੀ ਖਪਤਕਾਰ ਤੇ ਪਊਗਾ ਸਰ ਇਹ ਪੋਲੀਟੀਕਲ ਲੋਕ ਬਿਆਨਬਾਜ਼ੀ ਕਰਨ ਵੇਲੇ ਇਹ ਗੱਲ ਬਿਲਕੁਲ ਨਹੀਂ ਦੱਸਦੇ ਪਏ ਸਰ ਇਸ ਦਾ ਜ਼ਿਕਰ ਵੀ ਨਹੀਂ ਕਰਦੇ ਪਏ ਨਹੀਂ ਉਹਨਾਂ ਨੇ ਕਿਹੜਾ ਪੱਲਿਓਂ ਦੇਣਾ ਜੀ ਉਹਨਾਂ ਨੇ ਸੁੱਟ ਦੇਣਾ ਲੋਕਾਂ ਦੇ ਉੱਤੇ ਜਿਹੜਾ ਵਿੱਚੋਂ ਜਿਹੜੀ ਕੱਟ ਆਉਂਦੀ ਉਹਨਾਂ ਦੀ ਜੇਬਾਂ ਚਲੀ ਜਾਂਦੀ ਹੈ ਜਿਹੜਾ ਇਸ ਤਰ੍ਹਾਂ ਦਾ ਕੋਈ ਉਹਨਾਂ ਨੇ ਬਜਟ ਤੇ ਸੁੱਟ ਦੇਣਾ ਲੋਕਾਂ ਦੇ ਉੱਤੇ ਸੁੱਟ ਦੇਣਾ ਇਸ ਕਰਕੇ ਉਹਨਾਂ ਦਾ ਕੀ ਜਾਂਦਾ ਦਿਸ ਇਜ਼ ਵਾਟ ਇਜ਼ ਹੈਪਨਿੰਗ ਅਨਫੋਰਚੂਨੇਟਲੀ ਇਹੀ ਤਾਂ ਸਾਡੀ ਪ੍ਰੋਬਲਮ ਹੈ ਇੱਥੇ ਹੋਈ ਕੜਿਆਲ ਸਾਹਿਬ ਤੁਸੀਂ ਵਕੀਲ ਹੋ ਇੱਕ ਆਖਰੀ ਸਵਾਲ ਤੁਹਾਡੇ ਤੋਂ ਲੈ ਰਿਹਾ ਜੇ ਪੀਪੀਏ ਰੱਦ ਕਰਦੇ ਆ ਤਾਂ ਇਹਦਾ ਲਾਸ ਆ ਜਿਹੜਾ ਉਹ ਪਾਵਰਕੌਮ ਨੂੰ ਵੀ ਦੇਣਾ ਪਊਗਾ ਇਹ ਜਬੀਲੀ ਬਿਜਲੀ ਸਮਝੌਤੇ ਰੱਦ ਹੁੰਦੇ ਆ ਲੀਗਲੀ ਹੋਊਗਾ ਸਰ ਸਾਰਾ ਕੁਝ ਖੜਿਆਲ ਸਾਹਿਬ ਤੁਹਾਨੂੰ ਜ਼ਿਆਦਾ ਜਾਣਕਾਰੀ ਹੋਊਗੀ ਇਸ ਬਾਰੇ ਉਹਦਾ ਬੋਝ ਆ ਜਿਹੜਾ ਉਹਦਾ ਬੋਝ ਆ ਜਿਹੜਾ ਆਮ ਲੋਕਾਂ ਤੇ ਪਊਗਾ ਖਪਤਕਾਰਾਂ ਤੇ ਪਊਗਾ ਖੜਿਆਲ ਸਾਹਿਬ ਦੇਖੋ ਜੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪਾਰਟੀ ਰਿਸਪੋਨਸੀਬਲ ਹੈ ਇਸ ਨੁਕਸਾਨ ਕਰਕੇ ਜਿਹੜਾ ਹਜ਼ਾਰਾਂ ਕਰੋੜਾਂ ਦਾ ਨੁਕਸਾਨ ਹੋਇਆ ਉਹ ਪਾਰਟੀ ਨੂੰ ਪੈਸੇ ਦੇਣੇ ਚਾਹੀਦੇ ਹੈ ਤੇ ਅਸੀਂ ਲੀਗਲ ਜਿਹੜਾ ਬੈਟਲ ਫਾਈਟ ਕਰਾਂਗੇ ਉਹਦੇ ਵਿੱਚ ਇਨਸ਼ੋਰ ਕਰਾਂਗੇ ਕਿ ਜਿਹੜੀ ਅਕਾਲੀ ਦਲ ਨੇ ਇਹ ਗਲਤੀ ਕੀਤੀ ਹੈ ਉਹਦਾ ਨੁਕਸਾਨ ਵੀ ਅਕਾਲੀ ਦਲ ਹੀ ਭਰੇ ਟੈਕਸ ਪੇਅਰਸ ਪੰਜਾਬ ਦੇ ਨਾਂ ਪਰ ਇਹ ਪੋਸੀਬਲ ਹੀ ਨਹੀਂ ਹੈ ਚਲੋ ਇਹ ਪੋਸੀਬਲ ਨਹੀਂ ਹੈ ਪੋਸੀਬਲ ਇਟਸ ਵੈਰੀ ਮਚ ਪੋਸੀਬਲ ਇਟਸ ਵੈਰੀ ਮਚ ਪੋਸੀਬਲ ਆਈ ਮੇਕ ਯੂ ਅੰਡਰਸਟੈਂਡ ਦੈਟ ਆਈ ਮੇਕ ਯੂ ਅੰਡਰਸਟੈਂਡ ਸਾਈਨ ਕਰ ਦਿੰਦੇ ਮੈਂ ਸਮਝਾ ਦੇਣਾ ਤੁਹਾਨੂੰ ਮੈਂ ਸਮਝਾ ਦੇਣਾ ਨਹੀਂ ਕਰ ਦਿੱਤਾ ਦੀ ਸਰਕਾਰ ਜ਼ਿੰਮੇਵਾਰ ਹੈ ਲੀਗਲ ਓਪੀਨੀਅਨ ਦੇ ਦੇਣਾ ਨਾਟ ਪੋਸੀਬਲ ਲੀਗਲ ਓਪੀਨੀਅਨ ਦੇ ਦੇਣਾ ਮੇਰੀ ਸੁਣ ਤਾਂ ਲੋ ਗੱਲ ਸੁਣੋ ਗੱਲ ਜੇ ਇਫ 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 ਅ ਬਾਲ ਇਜ਼ ਸੈਟ ਇਨਟੂ ਮੋਸ਼ਨ ਬਾਈ ਅ ਸਰਟਨ ਪਾਰਟੀ
ਉਹ ਪਾਰਟੀ ਕੈਨ ਬੀ ਹੈਲਡ ਅਕਾਊਂਟੇਬਲ ਫਾਰ ਸੈਟਿੰਗ ਇਟ ਇਨਟੂ ਮੋਸ਼ਨ ਅਕਾਲੀ ਦਲ ਨੇ ਸੀਪੀਏ ਸਾਈਨ ਕੀਤੇ ਸੀਗੇ ਅਕਾਲੀ ਦਲ ਨੂੰ ਅਕਾਊਂਟੇਬਲ ਬਣਾਇਆ ਜਾ ਸਕਦਾ ਜਾਓ ਜੀ ਫਿਰ ਸੀਐਮ ਸਾਹਿਬ ਨੂੰ ਮਿਲੋ ਜਾ ਕੇ ਡੈਮੇजेस ਐਸ ਵੈਲ ਫਾਰ ਦ ਲਾਸਸ ਦੈਟ ਹੈਜ਼ ਅੱਛਾ ਇੱਕ ਮਿੰਟ ਪਲੀਜ਼ ਖੜਿਆਲ ਸਾਹਿਬ ਅਕਾਲ ਇੱਕ ਮਿੰਟ ਖੜਿਆਲ ਸਾਹਿਬ ਸਰ ਸਵਾਲ ਤਾਂ ਸੁਣ ਲਓ ਅਗਲਾ ਖੜਿਆਲ ਸਾਹਿਬ ਸਵਾਲ ਸੁਣ ਲਓ ਖੜਿਆਲ ਇੱਕ ਮਿੰਟ ਸਗੜਾ ਸਾਹਿਬ ਪਲੀਜ਼ ਖੜਿਆਲ ਸਾਹਿਬ ਜੇ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਜ਼ਿੰਮੇਵਾਰ ਹੈ ਤੁਸੀਂ ਕਹਿੰਦੇ ਅਕਾਊਂਟੇਬਲ ਉਹਨਾਂ ਨੂੰ ਬਣਾਇਆ ਜਾਊਗਾ ਉਹਨਾਂ ਤੋਂ ਇਹ ਸਾਰਾ ਭਰਵਾਇਆ ਜਾਊਗਾ ਜੇ ਉਹ ਭਰਨਗੇ ਲੀਗਲੀ ਤੁਸੀਂ ਕਹਿ ਰਹੇ ਹੋ ਕਿ ਮੈਂ ਸਮਝਾ ਸਕਦਾ ਜੇ ਉਹ ਭਰਨਗੇ 4.5 ਸਾਲਾਂ ਤੁਸੀਂ ਭਰੋਗੇ ਸਰ ਖੜਿਆਲ ਸਾਹਿਬ ਬਿਲਕੁਲ ਸਾਢੇ ਚਾਰ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਕੇ ਪੀ ਸਿੰਘ ਜੀ ਕਿ 4.5 ਸਾਲ ਦੇ ਵਿੱਚ ਪ੍ਰੋਬਲਮ ਕੋਈ ਆਈ ਨਹੀਂ ਠੀਕ ਹੈ ਖੜਿਆਲ ਸਾਹਿਬ ਬਹੁਤ ਧੰਨਵਾਦ ਸਰ ਪੋਲੀਟੀਕਲ ਬਿਆਨਬਾਜ਼ੀ ਬਹੁਤ ਹੋ ਰਹੀ ਹੈ ਬਹੁਤ ਧੰਨਵਾਦ ਸਰ ਖੜਿਆਲ ਸਾਹਿਬ ਤੁਹਾਡੇ ਕੋਲ ਜਵਾਬ ਹੀ ਨਹੀਂ ਹੈਗਾ ਸਰ ਨਹੀਂ ਹੈਗਾ ਜਵਾਬ ਨਾ ਸਰ ਪਾਵਰ ਕੱਟ ਪ੍ਰੋਬਲਮ ਨਹੀਂ ਹੈਗੀ ਸਰ ਅੱਜ ਪੰਜਾਬ ਇਹ ਸਵਾਲ ਕਰਦਾ ਪਿਆ ਬਿਜਲੀ ਮਹਿੰਗੀ ਕਿਉਂ ਦੇ ਰਹੇ ਹੋ ਸਰ ਤੁਸੀਂ ਸਵਾਲ ਇਹ ਹੈ ਸਰ ਬਿਜਲੀ ਮਹਿੰਗੀ ਕਿਉਂ ਦੇ ਰਹੇ ਹੋ ਬਿਜਲੀ ਸਸਤੀ ਦੀ ਗੱਲ ਕਿਉਂ ਨਹੀਂ ਹੋ ਰਹੀ ਇਹ ਫ੍ਰੀ ਬੀਜ ਦੀ ਗੱਲ ਕਿਉਂ ਹੋ ਰਹੀ ਹੈ ਬਹੁਤ ਧੰਨਵਾਦ ਗੋਗਲ ਸਾਹਿਬ ਤੁਹਾਡਾ ਖੜਿਆਲ ਸਾਹਿਬ ਤੁਹਾਡਾ ਬਹੁਤ ਧੰਨਵਾਦ ਜਗਤਾਰ ਸਿੰਘੜਾ ਤੁਹਾਡਾ ਬਹੁਤ ਧੰਨਵਾਦ ਤੇ ਸਤਿੰਦਰ ਸਿੰਘ ਗਿੱਲ ਤੁਹਾਡਾ ਬਹੁਤ ਧੰਨਵਾਦ ਮਾਫ਼ ਕਰਨਾ ਮੈਂ ਅੱਜ ਬਹੁਤੇ ਬੁਲਾਰਿਆਂ ਨੂੰ ਜਵਾਬ ਦੇਣ ਦਾ ਮੌਕਾ ਕੱਟ ਦਿੱਤਾ ਕਿਉਂਕਿ ਸਵਾਲ ਤੁਹਾਡੇ ਪੁੱਛਦਾ ਪਿਆ ਤੁਹਾਡੇ ਸਵਾਲਾਂ ਦੇ ਜਵਾਬ ਜਦੋਂ ਇਹਨਾਂ ਕੋਲ ਹੋਣਗੇ ਮੌਕੇ ਇਹਨਾਂ ਨੂੰ ਹੀ ਮਿਲਣਗੇ ਪਰ ਮੌਕਾ ਹੁਣ ਤੁਸੀਂ ਕਿਹਨੂੰ ਦੇਣਾ 2022 ਵਿੱਚ ਫੈਸਲਾ ਤੁਸੀਂ ਕਰਨਾ ਬਿਜਲੀ ਦੇ ਲਈ ਫ੍ਰੀ ਤਾਰਾਂ ਵਾਲਾ ਜਾਲ ਵਿਛਾਇਆ ਜਾ ਰਿਹਾ ਫੈਸਲਾ ਤੁਸੀਂ ਕਰਨਾ ਬਿਜਲੀ ਫ੍ਰੀ ਲੈਣੀ ਹੈ ਬਿਜਲੀ ਸਸਤੀ ਲੈਣੀ ਹੈ ਆਪਦੀ ਜੇਬ 'ਚੋਂ ਪੈਸੇ ਦੇਣੇ ਆ ਜਾਂ ਇਹਨਾਂ ਦੀ ਜੇਬ 'ਚੋਂ ਪੈਸੇ ਲੈਣੇ ਬਹੁਤ ਧੰਨਵਾਦ